श्री नानक पद पंकज वंदना सिमरन अंगद दुख निकंदन अमरदास गुरु हृदय नित ध्यानु श्री गुरु रामदास गुण गावो गुरु अर्जन विघ्नन के नाशक हर गोविंद शुभ सुमत प्रकाशक गुरु हर राय नमो कर जोई श्री हर कृष्ण मनाए बहोरी तेग बहादुर गुर परम कृपाला श्री गुरु गोविंद सिंह साहिब विसला बार बार जगदीशा जिस मह अमृत ज्ञान है मानक भगत बैराग श्री गुरु ग्रंथ साहिब उद्द बंदों कर अनुराग श्री गुरु शब्द कमाए दिन जीते पंच विकार तिन संतन को वंदना सिर चरणन पर पार एकंकार सतगुरु ते प्रसाद सच होए वाहे गुरु जी की फतेह विनाशन सोए सतनाम श्री वाहे गुरु साहिब जी सवैया एक ओंकार सतगुर प्रसाद एक ओंकार श्री वाहे गुरु जी की फतेह अथ नमम राश लिखियते वाहे गुरु जी का खालसा वाहे गुरु जी की फतेह पतत पावन भगत वत्सल कृपा निदान जुग जुग अटल तन तन सतगुरु श्री गुरु ग्रंथ साहिब महाराज जी दी परम पवित्र सतसंगत हजूरी दे अंदर तन तन शहीद सतगुरु देख तेग दे तनी धर्म रखियक श्री गुरु तेग बहादुर साहिब महाराज के पवित्र तप स्थान बंदगी स्थान गुरुद्वारा श्री भोरा साहिब जी विखे हाजरियां भर के महाराज के स्थानों की यात्रा करके दर्शनों द्वारा हाजरियां भर रहे गुरु प्यारी खालसा साध संगत जी गुरु महाराज जी की बख्शिश का सदका चल रहे लड़ीवार गुरु इतिहास कथा विचार सुन सुना आपां सुभाग समा मिलिया है महाराज गुरु हरगोबिंद साहिब जी के जीवन की कथा की संपूर्णता हुई है गुरु हर राय साहिब महाराज के जीवन के पावन प्रसंग आरंभ हुए ने रास भी नौवीं अज आरंभ हो रही है बारह रासा छे रुतां दो ऐन इदां इतिहास की वंड करके इतिहास भाई संतोख सिंह जी ने लिखिया है महाराज के जीवन का उहदे विचों अठवीं रास कल संपूर्ण हुई है आखिरी प्रसंग आपां सरवण कीता है वी गुरु हरगोबिंद साहिब जी दे अकाल चलाने तों बाद जिवें जिवें गुरां दी आग्या सी
उस तरह सारे आपो अपने नगरां नूं चले गए हैं। माता नानकी जी भी अपने पुत्र श्री तेग बहादुर साहब जी नूं लै के इत्थे बाबा बकाला साहब आ गए ने अपनी नूं गुजरी दे समेत। भाई भाना जी माता मरवाही जी का अकाल चलाना हो गया है। ये सारे सिख थावां थाई आपो अपने नगरां च गए ने। गुरु हर साहब तख्त ते विराजमान हुंदे ने। बाबा सूरजमल उस तरह हाजरी भरते ने जिवें पिता सतगुरु के हजूर भरते सन। फिर इस तरह सिख संगत विसाखी दिवाली ते सतवें पातशाह के दर्शन कर आउंदियां ने। उन्हां विचों भाई बहलो भाई ने कहा खेतीबाड़ी करिया कर गुरु घर दी। इस तरह भावना नाल भाई भगतू खेतीबाड़ी की सेवा करन लग पिया। जदों फसल बाड़ी पक्की वड रहे सन लंगर दे विचों प्रशादा लैके जांदा है। सिखां ने कहा कामियां ने भी भाई भगतू जी गल तां ठीक नहीं, काम सारा दिन कहिंदे हो करो या प्रशादे सुके जी है, पाइया पाइया घ्यो तां इक नूं चाहीदा, शरीर च बाल आवे ते जोर नाल असीं सेवा करिए। खेतीबाड़ी दे जो फसल बाड़ी वढ़नी है वो बल लाइए सारे। इन्हें एक व्यापारी लंघ रहा से भाई भगतू ने इन्हू बुलाया। वो कहते भी घ्यो दे इन्हों जिन्ना भी मंगते ने, पलियाँ भर भर के उन्हें दिता। सिखा ने खुश हो के छकिया पैसे, कहिंदा मैं अगले दिन आके लै जूंगा। व्यापारी अगे चले गया, घर जा के सोच के सौ गया भी सवेरे तोल के वेखांगा जिन्ना उत्थे खर्चा होने पैसे मंगू। सवेरे तोलन लगा तो वेखदा भी वह जिहड़ा कुप्पी है घ्यो दे नाल उस तरह भरी अपना गुजारा जिहा करदा हाँ। गुरु हर साहब कहिंदे फिर तेरा नाम अज तो संगत नहीं फेरू प्रसिद्ध होएगा। अमृत छके महाराज के कोलों नाम रखाया फेरू, तो गुरु घर की लंगर की सेवा दे दी भी लंगर सजाया कर, हुण फेरा मार नहीं कितने जाना। इवें महाराज साहब जी की सिखी धारण की भाई भगतू परोपकारी दे राही। यही भाई फेरू जी ने दसवें पातशाह तई सेवा की, जो सारे मसंदा बुला के आनंदपुर महाराज सजावान दे रहे सन। ये भाई फेरू नूं महाराज ने मान सन्मान दिता सी क्योंकि इन्हें गुरु गोबिंद सिंह साहब का हुक्म मानदे आ। एक ओंकार सतगुर प्रसाद एक अद्वैत रूप है जिदे अरगा दूजा कोई नहीं, जिसका सानी कोई नहीं संसार अंदर। ओंकार उचारने मात्र दे नाल रखिया करन वाला है। ओंकार सर्वदा प्रकाशक के पालनहार है। सतगुर प्रसाद सतगुरां की कृपा दे द्वारा प्राप्त हुंदा है। एक ओंकार श्री वाहे गुरु जी की फतेह। अब दोवें मंगल जिहड़ा गुरु ग्रंथ साहिब आया मंगल है, तो जो श्री दसम ग्रंथ साहिब दसवें पातशाह वाले आए मंगल ने, दोवें स्वरूपां दे मंगल भाई साहिब जी इत्थे लिखदे ने। एक ओंकार जो अदुत्ती ब्रह्म सर्व दा प्रकाशक है, वह श्री श्रोमणी वाहेगुरु जी की सदा ही फतेह सदा ही जित है। सतगुरां की कृपा नाल ही वह प्राप्त होंदा है, ते उस वाहेगुरु की सदा ही फतेह है सदा ही जित है। अथ नवम राश लिखते अथ होने मंगल करन तों बाद कवि जी कहिंदे भी नौवीं रास गुरु महाराज की महिमा वास्ते गुरु इतिहास लिखण दे लई नौवीं रास लिखदे हैं। इस तों बाद मंगल श्री हर राय नित करम सवैया पढ़ो। सवैया श्री पुरशोत्तम पूरन है। सब तो पहला अकाल पुरख का मंगल हुण अपने वालों करते हैं। जो गुरु ग्रंथ साहिब के दसम ग्रंथ के वड़ियाई के मंगल आए वह लिख दते पहला, हुण अपने वालों परमेश्वर का मंगल करते ने। श्री जो श्रोमणी है सब तो पुरशोत्तम सब पुरखों के विचों उत्तम जो है पूर्ण है, अदे फिर सब थावां दे विच जो परिपूर्ण है। परमात्म पालक लेपन माया परमात्म जिन्नियां भी संसार दे जीवां दे विच आत्मा ने उन्हां सारियां तो वड्डी आत्मा परमात्मा है। पालक फिर सारिआं दा पालण वाला है, रोजी रोटी उही दिंदा है मालक। लेप ना माया
ਤੇ ਜਿਸ ਨੂੰ ਮਾਇਆ ਦਾ ਲੇਪ ਨਹੀਂ ਲੱਗਦਾ, ਮਾਇਆ ਦਾ ਪ੍ਰਭਾਵ ਨਹੀਂ ਜਿਸ ਪਰਮੇਸ਼ਰ ਤੇ ਪੈਂਦਾ। ਸ੍ਰੀ ਪਰਮੇਸ਼ਰ ਮਾਧਵ ਪਾਵਨ। ਉਹ ਸ੍ਰੀ ਸ਼੍ਰੋਮਣੀ ਪਰਮੇਸ਼ਰ, ਪਰਮੇਸ਼ਰ ਸਭ ਤੋਂ ਵੱਡਾ ਈਸ਼ਰ ਹੈ। ਕਈਆਂ ਨੇ ਗਣੇਸ਼ ਨੂੰ, ਕਈਆਂ ਨੇ ਦੇਵੀਆਂ ਨੂੰ, ਕਿਸੇ ਨੂੰ ਈਸ਼ਰ ਮੰਨੀ ਬੈਠੇ ਆ, ਪਰ ਉਹਨਾਂ ਸਾਰਿਆਂ ਤੋਂ ਵੱਡਾ ਜੋ ਪਰਮੇਸ਼ਰ, ਪਰਮੇਸ਼ਰ ਮਾਧਵ ਮਾਇਆ ਦਾ ਪਤੀ, ਮਾਇਆ ਦਾ ਵੀ ਸਹਾਰਾ ਹੈ। ਅਤੇ ਫਿਰ ਪਾਵਨ, ਪਾਵਨ ਪਵਿੱਤਰ ਸਰੂਪ। ਪੋਖਕ ਪ੍ਰੇਰਕ ਪਾਰ ਨ ਪਾਇਆ। ਪੋਖਕ, ਜਿਵੇਂ ਦਸਵੇਂ ਪਾਤਸ਼ਾਹ ਨੇ ਕਿਹਾ ਨਾ ਵੀ ਜੋ ਵੀ ਜੀਵ ਰਹਿੰਦੇ ਹਨ ਕਿ ਭਾਵੇਂ ਜਲ ਮੈਂ ਛਲ ਮੈਂ, ਉਹ ਸਾਰਿਆਂ ਜੀਵਾਂ ਦੀ ਉਹ ਪੁੱਲ ਪੋਖਣ ਕਰਨ ਵਾਲਾ ਸਾਰਿਆਂ ਨੂੰ ਰੋਜੀ ਦਿੰਦਾ ਹੈ, ਸਾਰਿਆਂ ਦੇ ਤਾਂ ਵਾਹਿਗੁਰੂ। ਜਿਵੇਂ ਅੱਜ ਦੀ ਬੋਲੀ 'ਚ ਕਹਿੰਦੇ ਨਾ ਵੀ ਕੋਈ ਵਸਤੂ ਘਰ ਆ ਜਾਣੀ, ਉਹਨੂੰ ਕਹਿੰਦੇ ਵੀ ਹੋਮ ਡਿਲੀਵਰੀ। ਉਹ ਮਾਲਕ ਐਸਾ ਏ ਵੀ ਸਾਰਿਆਂ ਦੇ ਰੋਜੀ ਦਾ ਪ੍ਰਬੰਧ ਉਹਨਾਂ ਦੇ ਘਰ ਪਹੁੰਚਾਉਂਦਾ ਹੈ। ਜਿਵੇਂ ਦਸਵੇਂ ਪਾਤਸ਼ਾਹ ਕਹਿੰਦੇ ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ, ਗਨੀਮਨ ਗਾਰੈ ਪਾਛ ਪਸ਼ੂ ਨਗ ਨਾਗ ਨਰਾਧਵ ਸਰਬ ਸਮੈਂ, ਸਭ ਕੋ ਪ੍ਰਤਪਾਰੈ ਪੋਖਤ ਹੈ ਜਲ ਮੈਂ ਛਲ ਮੈਂ ਪਲ ਮੈਂ, ਕਲ ਕੇ ਨੇ ਕਰਮ ਵਿਚਾਰੈ ਦੀਨ ਦਿਆਲ ਦਇਆ ਨਿਧ, ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਉਹ ਸਾਰਿਆਂ ਦੀ ਜਲ ਵਿੱਚ ਵੀ ਜੇ ਜੰਤੂ ਨੇ, ਥਲਾਂ ਦੇ ਵਿੱਚ ਰਹਿੰਦੇ ਨੇ, ਆਕਾਸ਼ ਵਿੱਚ, ਪਹਾੜਾਂ, ਜਿੱਥੇ ਜਿੱਥੇ ਕੋਈ ਜੀਵ ਜੰਤੂ ਰਹਿੰਦਾ ਸਾਰਿਆਂ ਦੀ ਪੋਖਣਾ ਕਰਦਾ ਹੈ। ਅਤੇ ਪ੍ਰੇਰਕ ਹੈ, ਸਾਰਿਆਂ ਨੂੰ ਪ੍ਰੇਰ ਕੇ ਕੰਮ ਕਰਾਈ ਜਾਂਦਾ, ਪ੍ਰੇਰਣਾ ਹੀ ਕਰਦਾ ਵੀ ਚੱਲ ਉੱਦਮ ਕਰ, ਤੂੰ ਆਪਣਾ ਖੇਤੀ ਦਾ ਕੰਮ ਕਰ, ਪ੍ਰੇਰਣਾ ਹੀ ਕਰਦਾ ਤੂੰ ਵਪਾਰ ਕਰ, ਪ੍ਰੇਰਣਾ ਹੀ ਕਰਦਾ ਤੂੰ ਬਾਣੀ ਪੜ੍ਹ। ਇਵੇਂ ਸਭ ਦਾ ਪ੍ਰੇਰਕ ਹੈ, ਪਾਰ ਨਾ ਪਾਇਆ ਉਸ ਵਾਹਿਗੁਰੂ ਦਾ ਕਿਸੇ ਨੇ ਓੜਕ ਨਹੀਂ ਪਾਇਆ ਲੱਭਾ। ਜੈ ਕਰਤਾ ਜਗਦੀਸ਼ ਜਜੇ ਜਗ ਜੀਵਨ। ਜੈ ਕਰਤਾ ਜਗਦੀਸ਼, ਕਵੀ ਸੰਤੋਖ ਸਿੰਘ ਜੀ ਕਹਿੰਦੇ ਜੋ ਸਾਰੇ ਜਗਤ ਦਾ ਕਰਤਾ ਹੈ, ਜੋ ਜਗਤ ਦਾ ਈਸ਼ਰ ਹੈ ਪਰਮੇਸ਼ਰ, ਉਹ ਸਾਰੇ ਹੀ ਉਹਦੇ ਜੋ ਸ਼ਰਨ ਆਉਂਦੇ ਨੇ ਉਹਨਾਂ ਦੀ ਜੈ ਕਰ ਦਿੰਦਾ, ਉਹ ਮਾਲਕ ਉਹਨਾਂ ਦੀ ਜਿੱਤ ਕਰਾ ਦਿੰਦਾ ਏ। ਜਜੇ ਜਗ ਜੀਵਨ, ਜਜੇ ਹੁੰਦਾ ਪੂਜਣ ਕਰਨ ਦਾ, ਅਤੇ ਜੋ ਸਾਰੇ ਹੀ ਜਗਤ ਦੇ ਪੂਜਣ ਯੋਗ ਹੈ, ਸਾਰੇ ਹੀ ਜਗਤ ਦਾ ਜੀਵਨ ਰੂਪ ਹੈ ਵਾਹਿਗੁਰੂ। ਜੋਨ ਬਿਨਾ ਜਸ ਛਾਇਆ। ਫਿਰ ਜੂਨਾਂ 'ਚ ਨਹੀਂ ਆਉਂਦਾ ਸਾਡੇ ਵਾਂਗੂ ਉਸ ਵਾਹਿਗੁਰੂ ਦਾ ਜਸ, ਸਾਰੇ ਹੀ ਸੰਸਾਰ ਵਿੱਚ ਸਭ ਬ੍ਰਹਿਮੰਡਾਂ ਦੇ ਵਿੱਚ ਫੈਲਿਆ ਹੋਇਆ ਏ। ਸ੍ਰੀ ਪਤ ਜੋਤ ਸਰੂਪ ਅਨੂਪਮ। ਸ੍ਰੀ ਪਤ ਭਾਵ ਸ਼ੋਭਾ ਦਾ ਮਾਲਕ ਹੈ ਵਾਹਿਗੁਰੂ। ਜੋਤ ਸਰੂਪ ਅਨੂਪਮ, ਅਤੇ ਜੋ ਜੋਤੀ ਸਰੂਪ ਪਰਮੇਸ਼ਰ ਹੈ, ਅਨਉਪਮ ਉਪਮਾ ਤੋਂ ਰਹਿਤ ਉਸ ਮਾਲਕ ਦਾ ਪ੍ਰਕਾਸ਼ ਸਰੂਪ ਹੈ। ਉਪਨ ਭੂਪ ਨਮੋ ਹਰ ਰਾਜਾ। ਜਿੰਨੇ ਵੀ ਰਾਜੇ ਨੇ ਉਹਨਾਂ ਸਾਰਿਆਂ ਦਾ ਵੀ ਮਾਲਕ ਰਾਜਾ ਹੈ। ਐਸੇ ਹਰੀ ਰਾਜਾ ਨੂੰ, ਪਰਮੇਸ਼ਰ ਨੂੰ ਕਵੀ ਜੀ ਕਹਿੰਦੇ ਮੇਰੀ ਨਮਸਕਾਰ, ਮੱਥਾ ਟੇਕਦਾ ਹਾਂ ਮੈਂ। ਸ੍ਰੀ ਮੁਖ ਪੰਕਜ ਕੀ ਸਮ ਹੈ। ਪਰਮੇਸ਼ਰ ਦਾ ਮੰਗਲ ਕਰਕੇ ਜੋ ਕਵੀ ਮਰਿਆਦਾ ਸੰਖੇਪ ਦਾ ਮੰਗਲ ਹੈ ਵੀ ਜਿਵੇਂ ਉਹ ਇੱਕ ਸ਼ਕਤੀ ਮੰਨੀ ਹੈ ਜਿਹੜੀ ਕਵਿਤਾ ਬਖਸ਼ਦੀ ਹੈ, ਜਾਂ ਬੁੱਧ ਨੂੰ ਵੀ ਕਹਿ ਦਿੰਦੇ ਜਿਹੜੀ ਆਤਮ ਸ਼ੈਣੀ ਬੁੱਧ ਹੈ, ਜਾਂ ਗੁਰਬਾਣੀ ਵੀ ਕਹਿ ਦਿੰਦੇ ਨੇ ਵਿਦਵਾਨ। ਸ੍ਰੀ ਮੁਖ ਪੰਕਜ ਕੀ ਸਮ ਹੈ, ਜੋ ਸ੍ਰੀ ਸ਼੍ਰੋਮਣੀ ਮੁਖ ਵਾਲੀ ਜੋ ਇਹ ਸ਼ਕਤੀ ਹੈ, ਗੁਰਬਾਣੀ ਹੈ, ਪੰਕਜ ਵਰਗਾ ਜਿਸ ਦਾ ਮੁਖ ਜਗ ਵਿਆਪਕ ਹੋਏ ਬਣੀ ਗਨ ਬਾਣੀ। ਜਗਤ ਦੇ ਵਿੱਚ ਵਿਆਪਕ ਹੋ ਰਹੀ ਹੈ ਬਣੀ ਗਨ ਬਾਣੀ, ਬਹੁਤਿਆਂ ਦੇ ਮੁਖ ਦੇ ਵਿੱਚੋਂ ਬਾਣੀ ਰੂਪ ਹੋ ਕੇ ਪ੍ਰਗਟ ਹੁੰਦੀ ਹੈ ਉਹ ਜੋ ਸ਼ਕਤੀ ਏ। ਨੌ ਨਿਧ ਦਾ ਸਿੱਧ ਦਾ ਸ਼ੁੱਧ ਦੇਤ। ਨੌ ਨਿਧੀਆਂ, 18 ਸਿੱਧੀਆਂ ਤੇ ਹਿਰਦੇ ਦੀ ਸ਼ੁੱਧਤਾ ਦੇਣ ਵਾਲੀ ਹੈ, ਬੋਲ ਬਾਣੀ ਵਿੱਚ ਸਾਫਤਾ ਬਖਸ਼ਣ ਵਾਲੀ ਏ। ਨਕੇਤ ਕਿਰਪਾ ਸੁਖ ਏਤ ਮਹਾਨੀ। ਕਿਰਪਾ ਦਾ ਘਰ ਹੈ ਗੁਰੂ ਦੀ ਬਾਣੀ, ਜਾਂ ਕਹਿ ਲਵੋ ਵੀ ਉਹ ਆਦਿ ਸ਼ਕਤੀ ਜੀ ਦੀ ਕਵੀ ਮਰਿਆਦਾ ਦੇ ਵਿੱਚ ਮੰਗਲਾ ਚਰਨ ਦੀ ਰੀਤੀ ਬੱਝੀ ਹੈ, ਉਹ ਸਾਰਿਆਂ ਦੇ ਕਿਰਪਾ ਦਾ ਘਰ ਏ। ਸੁਖ ਹੇਤ ਮਹਾਨੀ,
ਅਤੇ ਸਭ ਦਾ ਸੁੱਖ ਦੇਣ ਦਾ ਕਾਰਨ ਬਣਦੀ ਬਹੁਤ ਮਹਾਨ ਹੈ ਉਹ ਸ਼ਕਤੀ। ਦੇਵਨ ਕੇ ਗਨ ਮਾਨਤ ਹੈ, ਦੇਵਤਿਆਂ ਦੇ ਸਮੂਹ ਉਸ ਸ਼ਕਤੀ ਨੂੰ ਮੰਨਦੇ ਨੇ, ਉਹਦੇ ਅੱਗੇ ਸਿਰ ਝੁਕਾਉਂਦੇ ਨੇ। ਜਸ ਠਾਨਤ ਹੈ, ਉਹਦੇ ਸਾਰੇ ਮਿਲ ਕੇ ਜੈ ਜੈਕਾਰ ਕਰਦੇ ਹਨ ਗੁਰਬਾਣੀ ਦੇ। ਵਰਦਾਇਕ ਜਾਣੀ, ਤੇ ਵਰਦਾਇਕ ਜਾਣਦੇ ਨੇ ਵੀ ਇਹ ਜੋ ਗੁਰਬਾਣੀ ਹੈ ਜਾਂ ਇਹ ਆਤਮ ਸ਼ੈਣੀ ਬੁੱਧ ਹੈ ਜਾਂ ਇਹ ਆਦਿ ਸ਼ਕਤੀ ਹੈ, ਤਿੰਨ ਭਾਵ ਵਿੱਚ ਜਾਣ ਲੈਣੇ, ਇਹ ਸਾਰਿਆਂ ਨੂੰ ਵਰ ਦੇਣ ਵਾਲੀ ਹੈ। ਸਾਰਸਵਤੀ ਕਰ ਬੇਨਵਤੀ, ਸੋ ਇਸ ਤਰ੍ਹਾਂ ਸਾਰਸਵਤੀ ਕਰ ਬੇਨਵਤੀ, ਕਵੀ ਜੀ ਕਹਿੰਦੇ ਮੇਰੀ ਬੇਨਤੀ ਹੈ ਹੇ ਆਦ ਸ਼ਕਤੀ ਹੇ ਗੁਰਬਾਣੀ ਆਪ ਅੱਗੇ, ਕੁਝ ਦੇਹੋ ਮਤੀ ਪਦ ਬੰਧਨ ਠਾਣੇ, ਮੈਨੂੰ ਚੰਗੀ ਮਤ ਦਿਓ ਜਿਹਦੇ ਨਾਲ ਮੈਂ ਗੁਰੂ ਸਾਹਿਬ ਦਾ ਜਸ ਕਰਾਂ, ਆਪ ਦੇ ਚਰਨ ਕਮਲਾਂ ਤੇ ਵੰਦਨਾ ਕਰਦਾ ਮੱਥਾ ਟੇਕਦਾ ਹਾਂ। ਪਾਰ ਬ੍ਰਹਮ ਕਰਤਾ ਪੁਰਖ, ਗੁਰੂ ਨਾਨਕ ਦੇਵ ਸਾਹਿਬ ਜੀ ਦੀ ਮਹਿਮਾ ਕਰਦੇ ਨੇ ਕਵੀ ਜੀ, ਕਹਿੰਦੇ ਜੋ ਪਾਰ ਪਰਾ ਰੂਪ ਜਿਹਦਾ ਪਾਰਾਵਾਰ ਨਹੀਂ ਕਿਸੇ ਨੇ ਪਾਇਆ, ਬ੍ਰਹਮ ਜੋ ਵਿਆਪਕ ਰੂਪ ਹੈ, ਕਰਤਾ ਹੈ ਸਾਰੇ ਜਗਤ ਦਾ, ਤੇ ਪੁਰਖ ਜੋ ਸਾਰੇ ਜਗਤ ਦੇ ਵਿੱਚ ਸਮਾਇਆ ਵਸਿਆ ਹੋਇਆ ਏ। ਸ੍ਰੀ ਨਾਨਕ ਅਵਤਾਰ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਉਸ ਵਾਹਿਗੁਰੂ ਦਾ ਅਵਤਾਰ ਉਤਰੇ ਨੇ ਜੋ ਜਗਤ ਦਾ ਕਰਤਾ ਹੈ। ਦਾਸਨ ਬ੍ਰਿੰਦ ਆਨੰਦ ਦੇ, ਤੇ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਪਣੇ ਦਾਸਾਂ ਨੂੰ ਸਮੂਹ ਸੇਵਕਾਂ ਨੂੰ ਆਨੰਦ ਦੇਣ ਦੇ ਦਾਤੇ ਨੇ, ਬਖਸ਼ਿਸ਼ਾਂ ਕਰਦੇ ਨੇ। ਤਿੰਨ ਪਦ ਬੰਦਨ ਧਾਰ, ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਮੈਂ ਮੱਥਾ ਟੇਕਦਾ ਵੰਦਨਾ ਕਰਦਾ ਹਾਂ। ਸ੍ਰੀ ਅੰਗਦ ਦੂਸਰ ਗੁਰੂ, ਕਵੀ ਜੀ ਗੁਰੂ ਅੰਗਦ ਸਾਹਿਬ ਦੀ ਮਹਿਮਾ ਕਹਿੰਦੇ ਵੀ ਜੋ ਸ੍ਰੀ ਸ਼੍ਰੋਮਣੀ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਤੋਂ ਬਾਅਦ ਦੂਸਰੇ ਗੁਰੂ ਹੋਏ ਨੇ ਜਗਤ ਵਿੱਚ, ਦਰਸ਼ਨ ਤੇ ਸੁਖ ਦੇ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਹੀ ਸੁਖ ਪ੍ਰਾਪਤ ਹੁੰਦੇ ਨੇ। ਸੁੱਖ ਟਲ ਗੁਰ ਸੇਵੀ ਹੈ, ਅਹਿਨਸ ਸਹਿਜ ਸੁਭਾਏ, ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁੱਖ ਦੁੱਖ ਜਾਏ। ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੇ ਪਾਪ ਬੰਧਨ ਕੱਟੇ ਜਾਂਦੇ ਤੇ ਸੁੱਖ ਮਿਲਦਾ ਏ। ਚਰਨ ਸਰੋਜਨ ਬੰਦਨ, ਕਮਲ ਵਰਗੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ ਨਮਸਕਾਰ ਹੈ ਮੇਰੀ। ਆਨੰਦ ਕਿਰਪਾ ਨਿਕੇਤ, ਜਿਹੜੇ ਸਦਾ ਆਨੰਦ ਦੇਣ ਵਾਲੇ ਗੁਰੂ ਅੰਗਦ ਸਾਹਿਬ ਜੀ ਨੇ, ਕਿਰਪਾ ਦੇ ਘਰ ਹਨ, ਸਦਾ ਦਿਆਲਤਾ ਹੀ ਕਰਦੇ ਨੇ, ਤਰਸ ਹੀ ਕਰਦੇ ਹਨ। ਅਧਿਕ ਬਿਰਧ ਸੇਵਨ ਲੱਗੇ, ਗੁਰੂ ਅਮਰਦਾਸ ਮਹਾਰਾਜ ਜੋ ਬਹੁਤ ਬਿਰਧ ਹੋ ਗਏ ਸਰੀਰ ਕਰਕੇ, ਵੱਡੀ ਉਮਰ ਵਿੱਚ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕਰਨ ਲੱਗ ਪਏ ਸਨ। ਅਧਿਕ ਬਿਰਧ ਕਰ ਸੇਵਾ, ਕਹਿੰਦੇ ਵੀ ਬਿਰਧ ਅਵਸਥਾ ਭਾਵੇਂ ਹੋ ਗਈ ਸੀ ਪਰ ਅਧਿਕ ਬਹੁਤੀ ਹੀ ਸੇਵਾ ਕਰਕੇ ਤੇ ਬਿਰਧੀ ਬਣ ਗਏ ਭਾਵ ਕੇ। ਅਧਿਕ ਬਿਰਧ ਕਰ ਸੇਵ, ਬਿਰਧ ਤੋਂ ਭਾਵ ਬਹੁਤ ਹੀ ਵੱਡੀ, ਬਹੁਤ ਹੀ ਵੱਧ ਕੇ ਸੇਵਾ ਕੀਤੀ ਗੁਰੂ ਅਮਰਦਾਸ ਮਹਾਰਾਜ ਨੇ। ਬੰਦੋਂ ਜੋ ਬਿਰਧ ਅਧਿਕ ਹਵੈ, ਐਸੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕਰਦਾ। ਕਵੀ ਜੀ ਕਹਿੰਦੇ ਜੋ ਬਿਰਧ ਅਧਿਕ ਹੈ, ਜਿਹੜੇ ਬਹੁਤ ਹੀ ਵੱਡੇ ਹੋ ਗਏ ਮਹਾਨ ਜਗਤ ਦੇ ਵਿੱਚ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣੇ ਆਵੇ, ਐਸੇ ਵਡਿਆਈਆਂ ਦੇ ਮਾਲਕ ਨੂੰ ਨਮਸਕਾਰ ਹੈ। ਭਾਏ ਜਗਤ ਗੁਰਦੇਵ, ਜੋ ਜਗਤ ਦੇ ਗੁਰਦੇਵ ਬਣ ਗਏ, ਗੁਰਤਾ ਗੱਦੀ ਪਾ ਕੇ ਬਹੁਤੀ ਸੇਵਾ ਕਰਕੇ। ਰਾਮ ਰਾਮ ਇੱਕ ਨਾਮ ਹੈ, ਅੱਗੇ ਕਵੀ ਜੀ ਗੁਰੂ ਰਾਮਦਾਸ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੀਕਰ ਨਾਮ ਜਿਹੜੇ ਮਹਾਰਾਜ ਦੇ, ਉਹਨਾਂ ਦੀ ਬਰਾਬਰੀ ਕਰਦੇ ਕਿਸੇ ਨਾ ਕਿਸੇ ਅਗੰਮੀ ਸ਼ਕਤੀ ਨਾਲ। ਕਹਿੰਦੇ ਵੀ ਜਿਵੇਂ ਦੁਆਪਰ ਦੇ ਵਿੱਚ ਰਾਮ ਚੰਦਰ ਹੋਏ ਤੇ ਜਿਵੇਂ ਗੁਰੂ ਰਾਮਦਾਸ ਜੀ ਹੋਏ ਕਲਯੁਗ ਚ, ਰਾਮ ਰਾਮ ਇੱਕ ਨਾਮ ਹੈ, ਨਾਮ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਵੀ ਰਾਮ ਆਉਂਦਾ ਏ ਤੇ ਗੁਰੂ ਰਾਮ ਚੰਦਰ ਜੀ ਦੇ ਨਾਮ ਦੇ ਵਿੱਚ ਵੀ ਰਾਮ ਸ਼ਬਦ ਆਉਂਦਾ ਏ। ਭਾਈ ਵਿਸ਼ੇਸ਼ਣ ਦੋਏ, ਪਰ ਉਹਨਾਂ ਦੇ ਰਾਮ ਦੇ ਅਗਲੇ ਪਾਸੇ ਦੇ ਜਿਹੜੇ ਅੱਖਰ ਨੇ ਉਹ ਵਿਸ਼ੇਸ਼ਣ ਕਹਿੰਦੇ, ਦੋਵੇਂ ਵੱਖਰੋ ਵੱਖਰੇ ਹੋਏ ਨੇ। ਸ੍ਰੀ ਗੁਰੂ ਰਾਮਦਾਸ ਸਾਹਿਬ ਤੇ ਸ੍ਰੀ ਰਾਮ ਚੰਦਰ ਜੀ, ਭਾਵੇਂ ਉਹਨਾਂ ਦੇ ਨਾਮ ਦੋਵਾਂ ਦੇ ਵਿੱਚ ਰਾਮ ਰਾਮ ਇੱਕੋ ਹੈ, ਪਰ ਰਾਮ ਨਾਮ ਦੇ ਅੱਗੇ ਦੋ ਵਿਸ਼ੇਸ਼ਣ ਨੇ ਉਹਨਾਂ ਦੇ। ਰਾਜਾ ਭਗਤ ਸਰੂਪ ਤੇ, ਹਾਂ ਰਾਜਾ ਰਾਮ ਚੰਦਰ ਜੀ ਜੋ ਰਾਜਾ ਸਨ ਤੇ ਗੁਰੂ ਰਾਮਦਾਸ ਸਾਹਿਬ ਜੋ ਭਗਤੀ ਦੇ ਸਰੂਪ ਸਨ। ਚੰਦ ਦਾਸ ਲਖ ਸੋਏ, ਤੇ ਉਸ ਰਾਜਾ ਜੀ ਦੇ ਨਾਲ ਰਾਮ ਦੇ ਅੱਗੇ ਚੰਦ ਸ਼ਬਦ ਆ ਗਿਆ,
ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਅੱਗੇ ਦਾਸ ਸ਼ਬਦ ਆ ਗਿਆ। ਰਾਮ ਚੰਦ ਦਾਸ ਲੱਖ ਸੋਏ, ਕਹਿੰਦੇ ਜਾਣਨਾ ਕਰੋ ਵੀ ਉਹ ਤਾਂ ਰਾਜੇ ਦਾ ਵਿਸ਼ੇਸ਼ਣ ਸੀ, ਜੋ ਰਾਜਾ ਰਾਮ ਚੰਦਰ ਹੈ ਉਹ ਵੀ ਮਹਾਨ ਹੈ, ਪਰ ਗੁਰੂ ਰਾਮਦਾਸ ਮਹਾਰਾਜ ਦੇ ਰਾਮ ਦੇ ਨਾਮ ਦੇ ਅੱਗੇ ਜਿਹੜਾ ਦਾਸ ਸ਼ਬਦ ਆਇਆ, ਕਵੀ ਜੀ ਕਹਿੰਦੇ ਇਹ ਦਾਸ ਸ਼ਬਦ ਉਹਨਾਂ ਦੇ ਨਾਮ ਪਿੱਛੇ ਜਿਹੜਾ ਹੈ ਉਹ ਬਹੁਤੇ ਗੁਣਾਂ ਦਾ ਵਿਸ਼ੇਸ਼ਕ ਹੈ। ਜਿਵੇਂ ਰਜੋ ਤਮੋ ਸਤੋ ਤਿੰਨ ਗੁਣ ਮੰਨੇ ਨੇ ਨਾ, ਅਤੇ ਜੋ ਰਾਮ ਚੰਦਰ ਜੀ ਦੇ ਨਾਮ ਹੈ ਉਹ ਸਾਧ ਸੰਗਤ ਰਜੋ ਗੁਣ ਦਾ ਵਿਸ਼ੇਸ਼ਣ ਹੈ, ਜੋ ਗੁਰੂ ਰਾਮਦਾਸ ਜੀ ਦਾ ਨਾਮ ਹੈ ਉਹ ਸਤੋ ਗੁਣ ਦਾ ਵਿਸ਼ੇਸ਼ਣ ਹੈ। ਦਾਸ ਪਦ ਲੱਗਾ ਇਸ ਤਰ੍ਹਾਂ ਇਹ ਜਾਣ ਲਵੋ ਕਿ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਭਗਤੀ ਦਾ ਸਰੂਪ ਸਨ। ਤਾਹੇ ਭਾਵ ਵੀ ਉਹ ਰਾਜਾ ਸਰੂਪ ਸੀ ਅਤੇ ਗੁਰੂ ਰਾਮਦਾਸ ਦੀ ਅਦਕ ਵਡਿਆਈ ਉਹਨਾਂ ਨਾਲੋਂ ਇਸ ਕਰਕੇ ਹੈ ਕਿਉਂਕਿ ਗੁਰੂ ਰਾਮਦਾਸ ਮਹਾਰਾਜ ਭਗਤੀ ਦਾ ਬੰਦਗੀ ਦਾ ਸਰੂਪ ਨੇ। ਤਾਹੇ ਬਾਨ ਬਾਨੀ, ਪੰਜਵੇਂ ਪਾਤਸ਼ਾਹ ਦੀ ਮਹਿਮਾ ਕਰਦੇ ਹਾਂ, ਕਹਿੰਦੇ ਵੀ ਤਾਹੇ ਬਾਨ, ਤਾਹੇ ਉਹ ਜਿਹੜਾ ਕ੍ਰਿਸ਼ਨ ਜੀ ਦੇ ਵੇਲੇ ਹੋਇਆ ਹੈ ਨਾ, ਕ੍ਰਿਸ਼ਨ ਜੀ ਦੇ ਸਮੇਂ 'ਤੇ ਹੋਇਆ ਜਿਹੜਾ ਅਰਜਨ ਹੈ ਉਹਦੇ ਬਾਨ ਬਾਨੀ ਇਨਹੋਂ, ਅਤੇ ਇਹ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਜੋ ਬਾਣੀ ਹੈ, ਅਰਜਨ ਦੇ ਜਿਹੜੇ ਬਾਣ ਨੇ ਉਹ ਅਮੋਘ ਮੰਨੇ ਗਏ ਨੇ, ਵੀ ਜਿਨ੍ਹਾਂ ਦੇ ਉਹ ਬਾਣ ਮਾਰਦਾ ਸੀ ਮਹਾਂਭਾਰਤ ਵਿੱਚ ਉਹਦੇ ਬਾਣ ਨਿਸ਼ਫਲ ਨਹੀਂ ਸੀ ਜਾਂਦੇ, ਅਤੇ ਪਰ ਇਸੇ ਤਰ੍ਹਾਂ ਜਿਵੇਂ ਅਰਜਨ ਦੇ ਬਾਣ ਵਿਅਰਥ ਨਹੀਂ ਸੀ ਜਾਂਦੇ, ਇਸੇ ਤਰ੍ਹਾਂ ਜੋ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਬਾਣੀ ਹੈ ਇਹ ਵਿਅਰਥ ਨਹੀਂ ਜਾਂਦੀ। ਛੇਦਤ ਲਸ਼ ਉਹ ਨਿਸ਼ਾਨੇ ਨੂੰ ਵਿੰਨਦਾ ਸੀ ਤੀਰ ਦੇ ਨਾਲ, ਇਹ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਨਾਲ ਸਿੱਖਾਂ ਦੇ ਹਿਰਦਿਆਂ ਦੇ ਵਿਕਾਰ ਖਤਮ ਹੋ ਜਾਂਦੇ ਹਨ। ਨਾਮ ਦੋਏ ਇੱਕ ਰੂਪ ਜਿਨ, ਕਹਿੰਦੇ ਵੀ ਨਾਮ ਦੋਏ ਇੱਕ ਰੂਪ ਜਿਨ, ਅਰਥ ਵਾਸਤੇ ਵੀ ਨਾਮ ਇੱਕ ਰੂਪ ਦੋਏ ਜਿਨ, ਵੀ ਨਾਮ ਤਾਂ ਇੱਕੋ ਹੀ ਹੈ ਉਸ ਅਰਜਨ ਦਾ ਵੀ ਜਿਹੜਾ ਕ੍ਰਿਸ਼ਨ ਜੀ ਦਾ ਸੇਵਕ ਹੋਇਆ ਹੈ, ਅਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੀ, ਪਰ ਸਰੂਪ ਦੋਵਾਂ ਦੇ ਵੱਖੋ ਵੱਖਰੇ ਹੋਏ ਹਨ। ਜਿਨ ਸ੍ਰੀ ਅਰਜਨ ਸੁਖਕਾਰ, ਉਹਨਾਂ ਦੇ ਵਿੱਚੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸੁੱਖਾਂ ਦੇ ਦੇਣ ਵਾਲੇ ਨੇ। ਵੇਖੋ ਵੀ ਅਰਜਨ ਜਿਹੜਾ ਹੈ ਉਹ ਵੀ ਅਮੋਘ ਬਾਣਾਂ ਨਾਲ ਨਿਸ਼ਾਨੇ ਵਿੰਨਦਾ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਵਿਕਾਰਾਂ ਨੂੰ ਮਿੰਨ ਕੇ ਮਿਟਾਉਂਦੀ ਹੈ। ਨਾਮ ਤੇ ਦੋਹਾਂ ਦੇ ਵਿੱਚ ਅਰਜਨ ਪਦ ਇੱਕੋ ਹੀ ਹੈ, ਪਰ ਜਿਹੜਾ ਵਜੂਦ ਹੈ ਉਹ ਦੋ ਨੇ, ਉਹ ਤੀਰ ਮਾਰ ਕੇ ਜਾਣ ਲੈਂਦੇ ਨੇ ਅਰਜਨ ਜੀ, ਪਰ ਇਹ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਆਪਣੀ ਬਾਣੀ ਦੇ ਨਾਲ ਸਿੱਖਾਂ ਨੂੰ ਜਾਨ ਪਾ ਦਿੰਦੇ ਨੇ, ਆਤਮਕ ਸੋਝੀ ਵਿਕਾਰ ਖਤਮ ਕਰਕੇ। ਇਹ ਮਹਾਰਾਜ ਦੀ ਵਿਸ਼ੇਸ਼ਤਾ ਏ। ਮਹਾਵੀਰ ਅਗਨੀ ਮਨਹੋ, ਅਤੇ ਅੱਗੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਮਹਿਮਾ ਕਰਦੇ ਨੇ ਵੀ ਮਹਾਵੀਰ, ਕਹਿੰਦੇ ਮਹਾਵੀਰ ਦਾ ਅਰਥ ਵੀ ਅੱਗ ਹੁੰਦਾ ਅਤੇ ਅਗਨੀ ਮਨਹੋ, ਅਤੇ ਜਿਹੜੀ ਅਗਨੀ ਅੱਗ ਹੈ ਉਹਦਾ ਵੀ ਨਾਮ ਸੁਣ ਕੇ ਪਤਾ ਲੱਗ ਹੀ ਜਾਂਦਾ ਵੀ ਅੱਗ ਕੀ ਹੈ। ਮਹਾਵੀਰ ਵੀ ਅੱਗ ਹੈ ਤੇ ਅਗਨੀ ਵੀ ਜਿਹੜੀ ਅੱਗ ਹੈ, ਦੋਵਾਂ ਨੂੰ ਇੱਕ ਸਮਾਨ ਜਾਣਨਾ ਕਰੋ। ਅਰ ਬਨ ਜਾਰਤ ਬ੍ਰਿੰਦ, ਪਰ ਫਰਕ ਕੀ ਹੈ ਵੀ ਅਰ ਬਨ ਜਾਰਤ ਬ੍ਰਿੰਦ, ਜਿਹੜੀ ਮਹਾਵੀਰ ਤੋਂ ਭਾਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਹਰਗੋਬਿੰਦ ਅਰਥ ਵੀ ਅਗਨੀ ਕਰਦੇ ਨੇ, ਗੁਰੂ ਸਾਹਿਬ ਐਸੇ ਅਗਨੀ ਰੂਪ ਨੇ ਵੀ ਇਹ ਵੈਰੀਆਂ ਨੂੰ ਨਾਸ਼ ਕਰਦੇ ਨੇ, ਅਤੇ ਜਿਹੜੀ ਅੱਗ ਜੰਗਲ ਨੂੰ ਲੱਗਦੀ ਹੈ ਉਹ ਬਹੁਤੇ ਜੰਗਲਾਂ ਨੂੰ ਸਾੜਦੀ ਹੈ ਮਹਾਰਾਜ, ਦੁਸ਼ਮਣਾਂ ਰੂਪੀ ਜੰਗਲਾਂ ਨੂੰ ਸਾੜਦੇ ਹਨ। ਜੋਤ ਨਾਮ ਤੋਂ ਏਕ ਹੈ, ਜੋਤ ਨਾਮ ਤੋਂ ਏਕ ਹੈ, ਕਹਿੰਦੇ ਵੀ ਜੋਤੀ ਕਰਕੇ ਨਾਮ ਤਾਂ ਭਾਵੇਂ ਦੋਵੇਂ ਇੱਕ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਅਰਥ ਅਗਨ ਹੋਣ ਕਰਕੇ ਅਤੇ ਅਗਨੀ ਪਦ ਦੇ ਨਾਲ ਵੀ ਨਾਮ ਜਿਹੜੀ ਤੁਲਤਾ ਹੋਈ ਹੈ, ਜੋਤ ਦਾ ਭਾਵ ਚਾਨਣੀ ਕਰਨਾ ਹੁੰਦਾ, ਅੱਗ ਜਿਹੜੀ ਹੈ ਅੱਗ ਤੋਂ ਚਾਨਣੀ ਭਾਵ ਹੈ ਨਾ, ਭਾਵੇਂ ਕਿ ਅੱਗ ਅਤੇ ਹਰਗੋਬਿੰਦ ਅਰਥ ਦੋਵਾਂ ਦੇ ਹਨ ਜੋਤ, ਜੋਤ ਨਾਮ ਤੋਂ ਏਕ ਹੈ, ਪਰ ਅੱਗੇ ਵਿਸ਼ੇਸ਼ਤਾ ਦੱਸਦੇ ਹਨ। ਯੁਗ ਹਰਗੋਬਿੰਦ, ਪਰ ਜੋ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਨ, ਉਹ ਸਰੂਪ ਦੋਵਾਂ ਦੇ ਵੱਖੋ ਵੱਖਰੇ ਨੇ, ਉਹ ਅੱਗ ਤਾਂ ਵੇਖੋ ਬੇਮੁਹਾਰੀ ਲੱਗੀ ਹੋਈ ਸਭ ਜੰਗਲਾਂ ਨੂੰ ਸਾੜਦੀ ਜਾਂਦੀ, ਕਿਸੇ ਦਾ ਲਿਹਾਜ਼ ਨਹੀਂ ਕਰਦੀ, ਪਰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ
ਇਹ ਕੇਵਲ ਦੁਸ਼ਟਾਂ ਨੂੰ ਖਤਮ ਕਰਦੇ ਨੇ ਤੇ ਸ਼ਰਨ ਆਇਆਂ ਦੀ ਰੱਖਿਆ ਕਰਦੇ, ਇਹ ਐਸੇ ਅਗਨੀ ਸਰੂਪ ਹਨ। ਹਰੀ ਰਾਏ ਸਭ ਸੁਰਨ ਕੋ, ਅੱਗੇ ਗੁਰੂ ਹਰਿ ਸਾਹਿਬ ਦੀ ਮਹਿਮਾ ਕਰਦੇ ਨੇ ਵੀ ਹਰੀ ਰਾਏ ਸਭ ਸੁਰਨ ਕੋ, ਜਿਵੇਂ ਹਰੀ ਰਾਏ ਸਾਧ ਸੰਗਤ ਵਿਸ਼ਨੂੰ ਦਾ ਨਾਮ ਹੈ, ਜਿਸ ਪ੍ਰਕਾਰ ਦੇ ਨਾਲ ਕਹਿੰਦੇ ਵੀ ਜੋ ਹਰੀ ਵਿਸ਼ਨੂੰ ਹੈ ਉਹ ਸਾਰਿਆਂ ਦੇਵਤਾ ਦਾ ਰਾਜਾ ਹੈ, ਇਸ ਤਰ੍ਹਾਂ ਰਾਏ ਗੁਰੂ ਹਰਿ ਸਾਹਿਬ ਜੀ ਵੀ ਸਾਰਿਆਂ ਦੇਵਤਾ ਦੇ ਰਾਜਾ ਸਰੂਪ ਨੇ। ਵਿਸ਼ਨੂੰ ਵੀ ਦੇਵਤਿਆਂ ਦੇ ਉੱਤੇ ਹੈ, ਗੁਰੂ ਹਰਿ ਸਾਹਿਬ ਜੀ ਵੀ ਦੇਵਤਿਆਂ ਦੇ ਉੱਪਰ ਹਨ। ਸਰੂਪ ਹਰੀ ਰਾਏ, ਪਰ ਕਹਿੰਦੇ ਵੀ ਉਹ ਸਰੂਪ ਤਾਂ ਭਾਵੇਂ ਵੇਖੋ ਦੇਵਤਿਆਂ ਤੋਂ ਵਿਸ਼ਨੂੰ ਦਾ ਵੀ ਵੱਧ ਕੇ ਹੈ, ਤੇ ਗੁਰੂ ਹਰਿ ਸਾਹਿਬ ਜੀ ਦਾ ਵੀ ਸਰੂਪ ਦੇਵਤਿਆਂ ਤੋਂ ਭਾਵੇਂ ਵੱਧ ਕੇ ਹੈ, ਪਰ ਵਾਧਾ ਇਹ ਹੈ ਕਿ ਆਪ ਦੇਵਤਿਆਂ ਦੇ ਰਾਜਾ ਹੋਣ ਦੇ ਨਾਲ ਨਾਲ ਜਗ ਗੁਰੂ ਤਾਂ ਇਹੋ ਅਧਿਕਤਾ, ਗੁਰੂ ਹਰਿ ਸਾਹਿਬ ਜੀ ਜਗਤ ਗੁਰੂ ਨੇ, ਇਹ ਵਿਸ਼ਨੂੰ ਦੇ ਨਾਲੋਂ ਵੀ ਮਹਾਰਾਜ ਸਾਹਿਬ ਜੀ ਦੀ ਵਡਿਆਈ ਹੈ, ਵਿਸ਼ੇਸ਼ਤਾ ਏ। ਬੰਦੋ ਪੰਕਜ ਪਾਏ, ਇਸ ਕਰਕੇ ਗੁਰੂ ਹਰਿ ਸਾਹਿਬ ਦੇ ਚਰਨ ਕਮਲਾਂ ਦੇ ਮੈਂ ਮੱਥਾ ਟੇਕਦਾ ਹਾਂ। ਨਾਮ ਏਕ ਅਰ ਜੋਤ ਇੱਕ, ਅੱਗੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਵਡਿਆਈ ਕਰਦੇ ਨੇ ਵੀ ਨਾਮ ਏਕ ਅਰ ਜੋਤ ਇੱਕ, ਵੀ ਜਿਸ ਪ੍ਰਕਾਰ ਦੇ ਨਾਲ ਜੋ ਅਵਤਾਰੀ ਪੁਰਖ ਚਾਹੇ ਕ੍ਰਿਸ਼ਨ ਜੀ ਹੋਏ ਨੇ ਦੁਆਪਰ ਦੇ ਵਿੱਚ, ਅਤੇ ਚਾਹੇ ਕਹਿੰਦੇ ਵੀ ਹੁਣ ਕਲਯੁਗ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਹਨ। ਨਾਮ ਏਕ ਅਰ ਜੋਤ ਇੱਕ, ਜੋਤ ਵੀ ਇੱਕ ਰੱਬੀ ਹੈ, ਕ੍ਰਿਸ਼ਨ ਦੇ ਅੰਦਰ ਵੀ ਅਤੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਵਿੱਚ ਵੀ, ਤੇ ਨਾਮ ਜਿਹੜਾ ਹੈ ਨਾਮ ਵੀ ਇੱਕੋ ਜਿਹਾ ਹੀ ਹੈ। ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਵਿੱਚ ਜਿਹੜੀ ਵਿਸ਼ੇਸ਼ਤਾ ਹੈ ਇਸ ਤੋਂ ਪਰੇ ਉਹ ਪਛਾਣਨਾ ਕਰੋ, ਉਹ ਜਾਣਨਾ ਕਰੋ, ਹੋਰ ਜੋ ਸਮਝ ਪੈਂਦੀ ਹੈ। ਨਾਮ ਇੱਕ ਵਾਰ ਦਵੈ ਗੁਰ, ਕਹੇ ਨਾਮ ਇੱਕ ਵਾਰ ਦਵੈ ਗੁਰ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਜਿਹੜਾ ਨਾਮ ਹੈ, ਕਹਿੰਦੇ ਵੀ ਮਹਾਰਾਜ ਦਾ ਜਦੋਂ ਨਾਮ ਲਈਦਾ ਹੈ ਨਾ, ਤੇ ਸਤਿਗੁਰੂ ਸਾਹਿਬ ਜੀ ਦਾ ਨਾਮ ਲੈਣ ਦੇ ਨਾਲ ਕ੍ਰਿਸ਼ਨ ਜੀ ਨੂੰ ਤਾਂ ਇੱਕੋ ਵਾਰ ਹੀ ਕ੍ਰਿਸ਼ਨ ਜੀ ਕਹੀਦਾ ਹੈ, ਪਰ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈਣ ਦੇ ਨਾਲ ਦੋ ਵਾਰਾਂ ਕ੍ਰਿਸ਼ਨ ਸ਼ਬਦ ਆ ਜਾਂਦਾ ਏ। ਹਰਿਕ੍ਰਿਸ਼ਨ ਸੁਜਾਨ, ਕਿਉਂਕਿ ਜੋ ਹਰ ਸ਼ਬਦ ਹੈ ਇਹਦਾ ਅਰਥ ਵੀ ਕ੍ਰਿਸ਼ਨ ਹੈ, ਤੇ ਕ੍ਰਿਸ਼ਨ ਸ਼ਬਦ ਦਾ ਅਰਥ ਕ੍ਰਿਸ਼ਨ ਤਾਂ ਹੈਗਾ ਹੀ ਹੈ। ਵੀ ਦੁਆਪਰ ਦੇ ਵੇਖ ਲਓ ਅਵਤਾਰ ਕ੍ਰਿਸ਼ਨ ਜੀ ਅਤੇ ਕਲਯੁਗ ਦੇ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਇਹਨਾਂ ਦੇ ਨਾਂ ਵਿੱਚ ਕ੍ਰਿਸ਼ਨ ਅਰਥ ਰੂਪ ਦੇ ਵਿੱਚ ਦੋ ਵਾਰਾਂ ਆ ਜਾਂਦਾ ਹੈ, ਭਾਵ ਹੈ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਹੜੇ ਵੱਡੇ ਹਨ, ਅੰਤਰਜਾਮੀ ਹਨ। ਤੇਗ ਬਹਾਦਰ ਸਤਿਗੁਰੂ, ਨੌਵੇਂ ਪਾਤਸ਼ਾਹ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਸ਼ਹੀਦਾਂ ਦੇ ਸਰਤਾਜ, ਸਾਦਰ ਸਿਮਰੇ ਜੋਏ, ਜਿਹੜਾ ਵੀ ਅਦਬ ਸਤਿਕਾਰ ਰੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿੱਥੇ ਵੀ ਯਾਦ ਕਰੇ ਚੇਤੇ ਕਰੇ, ਹਾਦਰ ਦੇਰ ਬਹੀਨ, ਬਿਨਾਂ ਦੇਰ ਕੀਤੇ ਮਹਾਰਾਜ ਉੱਥੇ ਹੀ ਹਾਜ਼ਰ ਨਾਜ਼ਰ ਹੋ ਜਾਂਦੇ ਨੇ, ਜਿਵੇਂ ਮੱਖਣ ਸ਼ਾਲ ਬਾਣੀ ਦਾ ਬੇੜਾ ਬੰਨੇ ਲਾਇਆ। ਬੰਦੋ ਤਿੰਨ ਪਦ ਦੋ, ਉਹਨਾਂ ਦੇ ਵੀ ਚਰਨ ਕਮਲਾਂ ਦੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਮੈਂ ਨਮਸਕਾਰ ਕਰਦਾ ਹਾਂ। ਨਾਮ ਪਿਤਾਮੋ ਕੋ ਲਿਓ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਮਹਿਮਾ ਕਰਦਿਆਂ ਕਹਿੰਦੇ ਨੇ ਵੀ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਜੀ ਭਾਵ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਹਨ, ਜੇ ਪਤਾਮੇ ਦਾ ਦਾਦੇ ਦਾ ਹੀ ਨਾਮ ਲੈ ਲਈਏ ਨਾ, ਸ੍ਰੀ ਹਰਗੋਬਿੰਦ ਸਾਹਿਬ ਕਹਿ ਲਈਏ। ਹਰਪਦ ਮ੍ਰਿਗਪਤ ਜਾਨ, ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਵਿੱਚ ਪਹਿਲਾਂ ਹਰ ਸ਼ਬਦ ਆਉਂਦਾ ਏ, ਉਹਦਾ ਅਰਥ ਮ੍ਰਿਗਪਤ ਭਾਵ ਵੀ ਸ਼ੇਰ, ਜਿਵੇਂ ਜਿੰਨੇ ਵੀ ਮ੍ਰਿਗ ਹਿਰਨ ਨੇ ਹਿਰਨਾਂ ਦਾ ਪਤੀ ਭਾਵ ਰਾਜਾ ਸ਼ੇਰ ਕਹਿੰਦੇ ਨੇ, ਵੀ ਹਰ ਦਾ ਅਰਥ ਜਿਹੜਾ ਹੈ ਉਹ ਸ਼ੇਰ ਜਾਣਨਾ ਕਰੋ। ਅਗਲ ਪਦ ਪਾਛੇ ਕਹੇ, ਜਿਵੇਂ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਮ ਦੇ ਵਿੱਚ ਹਰ ਸ਼ਬਦ ਜਿਹੜਾ ਲੱਗਾ ਏ ਇਹਨਾਂ ਨੂੰ ਕਹਿੰਦੇ ਪਿੱਛੇ ਕਹਿ ਲਈਏ, ਤੇ ਜਿਹੜਾ ਗੋਬਿੰਦ ਸ਼ਬਦ ਲੱਗਾ ਉਹਨੂੰ ਪਹਿਲਾਂ ਕਹਿ ਲਈਏ, ਜਿਵੇਂ ਕਹਿ ਲਈਏ ਵੀ ਗੋਬਿੰਦ ਹਰ ਕਹਿ ਲਈਏ ਜੇ, ਗੋਬਿੰਦ ਸਿੰਘ ਬਖਾਣ, ਤਾਂ ਉਹਦਾ ਅਰਥ ਗੁਰੂ ਗੋਬਿੰਦ ਸਿੰਘ ਕਵੀ ਜੀ ਕਹਿੰਦੇ ਬਣ ਜਾਂਦਾ ਹੈ। ਆਪਣੀ ਵਿਦਵਤਾ ਨਾਲ ਮਹਾਰਾਜ ਦੀ ਮਹਿਮਾ ਕੀਤੀ ਵੀ ਜਿਵੇਂ ਹਰ ਗੋਬਿੰਦ, ਹਰ ਦਾ ਅਰਥ ਹੈ ਸ਼ੇਰ, ਸ਼ੇਰ ਤੋਂ ਭਾਵ ਸਿੰਘ, ਤੇ ਗੋਬਿੰਦ ਕਹਿੰਦੇ ਵੀ ਹਰ ਸ਼ਬਦ ਲਾ ਲਓ ਪਿੱਛੇ ਛੇਵੇਂ ਪਾਤਸ਼ਾਹ ਦੇ ਨਾਮ ਵਾਲਾ, ਤੇ ਗੋਬਿੰਦ ਅੱਗੇ ਲਾ ਲਓ ਤੇ ਬਣ ਗਿਆ ਕਿ ਗੋਬਿੰਦ ਸਿੰਘ।
ਵੀ ਜੋ ਪਤਾਮੇ ਦਾ ਜੋ ਦਾਦੇ ਦਾ ਨਾਮ ਹੈ ਉਸ ਨਾਮ ਦੇ ਅੱਖਰ ਹੀ ਅੱਗੇ ਪਿੱਛੇ ਕੀਤੇ ਹਾਂ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਨਾਮ ਪ੍ਰਗਟ ਹੋ ਆਉਂਦਾ, ਉਹਨਾਂ ਦੇ ਚਰਨਾਂ ਦੇ ਨਮਸਕਾਰ। ਨਵਮੀ ਬਰਨੋ ਰਾਸ ਅਬ ਕਹਿੰਦੇ ਹੁਣ ਨਵੀਂ ਰਾਸ ਜਿਹੜੀ ਆ ਇਤਿਹਾਸ ਦੀ ਮੈਂ ਵਰਣਨ ਕਰਦਾ ਹਾਂ। ਸਭ ਸਤਿਗੁਰੂ ਮਨਾ, ਸਾਰੇ ਸਤਿਗੁਰਾਂ ਨੂੰ ਮਨਾ ਕੇ ਪਹਿਲੇ ਦਸੇ ਗੁਰੂ ਸਾਹਿਬ ਜੀ ਦੀ ਮਹਿਮਾ ਕਰਕੇ ਹੁਣ ਮੈਂ ਇਤਿਹਾਸ ਕਵੀ ਜੀ ਕਹਿੰਦੇ ਆਰੰਭ ਕਰਦਾ ਹਾਂ। ਬੀਸੋ ਪਦ ਅਰਬਿੰਦ ਕੋ, ਬੀਸੋ ਪਦ, ਪਦ ਤੋਂ ਭਾਵ ਚਰਨ, ਵੀਹ ਚਰਨ, ਦਸ ਗੁਰੂ ਸਾਹਿਬ ਵੀਹ ਚਰਨ ਹੋ ਗਏ। ਕਹਿੰਦੇ ਦਸਾਂ ਹੀ ਸਤਿਗੁਰਾਂ ਦੇ ਚਰਨਾਂ ਦੇ ਉੱਪਰ ਵਾਰ ਵਾਰ ਸਿਰ ਨਿਆਏ, ਜੋ ਕਮਲ ਵਰਗੇ ਨੇ ਵਾਰ ਵਾਰ ਮੈਂ ਸਿਰ ਨਵਾ ਕੇ ਨਮਸਕਾਰ ਕਰਦਾ, ਮੱਥਾ ਟੇਕਦਾ ਹਾਂ। ਦੋਹਰਾ ਕਥਾ ਗੁਰੂ ਹਰ ਰਾਏ ਕੀ। ਸੋ ਇਸ ਤਰ੍ਹਾਂ ਮਹਿਮਾ ਕਰਕੇ ਦਸਾਂ ਗੁਰਾਂ ਦੀ, ਪਰਮੇਸ਼ਰ ਅਕਾਲ ਪੁਰਖ ਤੇ ਗੁਰਬਾਣੀ ਦੀ ਵਡਿਆਈ ਤੋਂ ਬਾਅਦ ਕਵੀ ਜੀ ਕਹਿੰਦੇ ਜੋ ਦਸਾਂ ਗੁਰਾਂ ਦੀ ਕਥਾ ਹੈ ਉਹਦੇ ਵਿੱਚੋਂ ਹੁਣ ਗੁਰੂ ਹਰ ਰਾਏ ਸਾਹਿਬ ਜੀ ਦੀ ਜੋ ਜੀਵਨ ਕਥਾ ਏ। ਸ੍ਰੋਤਾ ਸਵਧਾਨ, ਇਹ ਕਥਾ ਸੁਣਨ ਵਾਲੇ ਗੁਰਸਿੱਖ ਸਰੋਤਿਓ ਸਾਵਧਾਨ ਹੋ ਕਰਕੇ ਸੁਣੋ ਕਥਾ ਹੁਣ। ਪਾਵਨ ਪੁੰਜ ਪਾਵਨੀ, ਜੋ ਪਾਵਨ ਪਵਿੱਤਰ ਹੈ ਮਹਾਰਾਜ ਸਾਹਿਬ ਜੀ ਦੇ ਜੀਵਨ ਦੀ ਕਥਾ, ਸਤਵੇਂ ਪਾਤਸ਼ਾਹ ਦੀ ਜਿਹੜਾ ਕਥਾ ਸੁਣਦਾ ਕਹਿੰਦਾ ਉਹਦੇ ਅੰਦਰ ਚੰਗੇ ਪੁੰਨ ਜਿਹੜੀ ਉਪਾਮਨੀ ਪੈਦਾ ਕਰਨ ਵਾਲੀ ਹੈ, ਚੰਗੇ ਅੰਦਰ ਗੁਣ ਪੈਦਾ ਕਰਨ ਵਾਲੀ ਹੈ। ਗਨ ਪਾਪਨ ਕੀ ਹਾਨ, ਗੁਰੂ ਹਰ ਰਾਏ ਸਾਹਿਬ ਮਹਾਰਾਜ ਦੀ ਜੀਵਨ ਦੀ ਕਥਾ ਕਹਿਣ ਕਹਾਉਣ ਦੇ ਨਾਲ ਸਮੂਹ ਪਾਪਾਂ ਨੂੰ ਹਾਨੀ ਹੁੰਦੀ ਹੈ, ਸਾਰੇ ਪਾਪ ਸੁਣਨ ਵਾਲਿਆਂ ਦੇ ਕਹਿਣ ਵਾਲਿਆਂ ਦੇ ਅੰਦਰੋਂ ਨਾਸ਼ ਹੋ ਜਾਂਦੇ ਨੇ। ਸ੍ਰੀ ਸਤਿਗੁਰ ਹਰ ਰਾਏ, ਇਸ ਤਰ੍ਹਾਂ ਗੁਰੂ ਹਰ ਰਾਏ ਸਾਹਿਬ ਮਹਾਰਾਜ ਸਤਵੇਂ ਪਾਤਸ਼ਾਹ ਬੈਠੇ ਤਖਤ ਸੁਹਾ, ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਤਖਤ ਤੇ ਬਿਰਾਜਮਾਨ ਹੋਏ ਸੋਹਣੇ ਲੱਗ ਰਹੇ ਹਨ। ਸਾਹਿਬ ਜੀ ਦੀ ਗਰਿਆਈ ਦੇ ਉੱਤੇ ਸਤਵੇਂ ਪਾਤਸ਼ਾਹ ਹੀ ਬੈਠਦੇ ਫੱਬਦੇ ਨੇ। ਸਵਈਆ ਜਾਮਨ ਜਾਮ ਰਹੇ ਜਬ ਜਾਗਤ, ਗੁਰੂ ਹਰ ਰਾਏ ਸਾਹਿਬ ਮਹਾਰਾਜ ਦੀ ਨਿੱਤ ਦੀ ਕਿਰਿਆ ਦੱਸਦੇ ਨੇ ਵੀ ਸਤਵੇਂ ਪਾਤਸ਼ਾਹ ਜਦੋਂ ਸਵਾ ਪਹਿਰ ਰਾਤ ਰਹਿ ਜਾਂਦੀ ਹੈ ਤਦੋਂ ਉੱਠ ਪੈਂਦੇ ਹਨ। ਸੋਚ ਕਰੇ ਪੁਨ ਨੀਰ ਸ਼ਨਾਨ, ਤੇ ਸੋਚ ਕਿਰਿਆ ਕਰਦੇ ਵੀ ਜਿਵੇਂ ਦਾਤਣ ਕਰਨੀ, ਹੋਰ ਸਰੀਰ ਦੀ ਕਿਰਿਆ ਕਰਨੀ, ਜੰਗਲ ਮੈਦਾਨ ਜਾਣਾ ਤੇ ਫਿਰ ਇਸ਼ਨਾਨ ਕਰਨਾ ਜਲ ਦੇ ਨਾਲ। ਗਾਗਰ ਏਕ ਸੋ ਏਕ ਕੈ ਸੰਗ, ਹਾਂ ਇਹ ਸੰਗ ਸੰਗ ਮਲੈ ਨਿਜ ਅੰਗ ਕੋ, ਗਾਗਰ ਏਕ ਸੋ ਏਕ ਕੇ ਸੰਗ, ਇੱਕ ਸੋ ਇੱਕ ਜਲ ਦੀ ਗਾਗਰ ਦੇ ਨਾਲ। ਮਲੈ ਨਿਜ ਅੰਗ ਕੋ ਸੇਵਕ ਅੰਨ, ਮਹਾਰਾਜ ਸਾਹਿਬ ਗੁਰੂ ਹਰ ਰਾਏ ਸਾਹਿਬ ਜੀ ਨਿਤ 101 ਜਲ ਦੀ ਗਾਗਰ ਨਾਲ ਖੁੱਲ੍ਹਾ ਇਸ਼ਨਾਨ ਕਰਦੇ ਹੈ। ਇਹ ਨਹੀਂ ਵੀ ਜਿਵੇਂ ਵੀ ਥੋੜ੍ਹਾ ਜਿਹਾ ਪਾਣੀ ਜਿਹਾ ਸੁੱਟਿਆ ਅਤੇ ਹੋ ਗਿਆ ਇਸ਼ਨਾਨ। ਮਹਾਰਾਜ ਸਾਹਿਬ ਜੀ ਹਮੇਸ਼ਾ ਭਾਵੇਂ ਗਰਮੀ ਦੀ ਰੁੱਤ ਹੋਵੇ ਭਾਵੇਂ ਸਿਆਲ ਦੀ ਰੁੱਤ ਹੋਵੇ, ਨਿਰਮਲ ਜਲ ਜਿਹੜਾ ਹੈ ਦਰਿਆ ਦਾ, ਉਸ ਦਰਿਆ ਦੇ ਨਿਰਮਲ ਜਲ ਦੇ ਨਾਲ 101 ਗਾਗਰਾਂ ਦੇ ਨਾਲ ਇਸ਼ਨਾਨ ਕਰਦੇ ਨੇ ਅਤੇ ਸੇਵਕ ਮਹਾਰਾਜ ਦੀ ਸੇਵਾ ਕਰਨ ਆ ਜਾਂਦੇ, ਆਪਣੇ ਹੱਥਾਂ ਨਾਲ ਮਹਾਰਾਜ ਦੇ ਅੰਗਾਂ ਨੂੰ ਮਲਦੇ ਹਨ। ਆਸਨ ਪੈ ਥਿਰ ਹੋਏ ਅਗਾਧ, ਫਿਰ ਮਹਾਰਾਜ ਅਗਾਧ ਆਦੰਤ ਤੋਂ ਰਹਿਤ ਜੋ ਸਰੂਪ ਹੈ ਉਹ 'ਚ ਸਮਾਧੀ ਲਾਉਣ ਵਾਸਤੇ ਆਪਣੇ ਆਸਨ 'ਤੇ ਆਣ ਕੇ ਚੌਂਕੜਾ ਮਾਰ ਲੈਂਦੇ। ਬਿਲੋਚਨ ਮੂਦ ਸਮਾਧ ਕੋਠਾਨ, ਨੇਤਰ ਬੰਦ ਕਰਕੇ ਆਦੰਤ ਰਹਿਤ ਸਰੂਪ ਪਰਮੇਸ਼ਰ ਵਿੱਚ ਨਿਜ ਸਰੂਪ ਅੰਦਰ ਸਮਾਧੀ ਲਾਉਂਦੇ ਹਨ। ਆਨੰਦ ਰੂਪ ਅਨੂਪ ਵਿਖੇ, ਜੋ ਆਨੰਦ ਸਦਾ ਹੀ ਆਨੰਦ ਸਰੂਪ ਹੈ ਉਸ ਆਨੰਦ ਸਰੂਪ ਵਿਖੇ, ਜੋ ਅਨੂਪ ਉਪਮਾ ਤੋਂ ਰਹਿਤ ਜਿਸ ਵਾਹਿਗੁਰੂ ਦਾ ਸਰੂਪ ਏ, ਨਿਜ ਬਿਰਤ ਟਿਕਾਏ ਥਿਰੈ ਇੱਕ ਥਾਨ, ਉਹ ਉਪਮਾ ਤੋਂ ਰਹਿਤ ਆਨੰਦ ਸਰੂਪ ਪਰਮੇਸ਼ਰ ਜੀ ਆਪਣੀ ਬਿਰਤੀ ਟਿਕਾ ਕਰਕੇ ਮਹਾਰਾਜ ਇੱਕ ਥਾਂ ਤੇ ਟਿਕੇ ਰਹਿੰਦੇ ਹਨ ਕਿੰਨਾ ਸਮਾਂ ਏ। ਬੈਠੇ ਅਡੋਲ ਰਹੇ ਗੁਰਪੂਰਨ, ਪੂਰਨ ਗੁਰੂ ਹਰ ਰਾਏ ਸਾਹਿਬ ਅਡੋਲ ਕਰਕੇ ਆਪਣੇ ਆਸਣ ਤੇ ਬੈਠੇ ਰਹਿੰਦੇ ਸਮਾਧੀ ਵਿੱਚ। ਆਤਮ ਬ੍ਰਹਮ ਸਮਾਧ ਲਗਾਏ, ਆਤਮ ਬ੍ਰਹਮ ਜੋ ਬ੍ਰਹਮ ਸਰੂਪ ਵਿਆਪਕ ਪਰਮਾਤਮਾ ਹੈ ਉਹਦੇ ਅੰਦਰ ਸਮਾਧੀ ਲਾਉਂਦੇ ਨੇ। ਸਮਾਧੀ ਲਾਉਣਾ ਇਹੀ ਹੁੰਦਾ ਵੀ ਦੁਨੀਆਂ ਵੱਲੋਂ ਖਿਆਲ ਫੁਰਨੇ, ਇਧਰੋਂ ਸਭ ਕੁਝ ਭੁੱਲ ਜਾਣਾ ਤੇ ਵਾਹਿਗੁਰੂ ਵਿੱਚ ਬਿਰਤੀ ਠਹਿਰ ਜਾਣੀ। ਬਾਹਰ ਗਾਇਕ ਗਾਵਤ ਹੈ, ਇਸ ਤਰ੍ਹਾਂ ਮਹਾਰਾਜ ਸਾਹਿਬ ਹਾਲਾ ਆਪਣੇ ਆਸਣ ਦੇ ਘਰੇ ਸਮਾਧੀ ਲਾਉਂਦੇ ਤੇ ਬਾਹਰ ਜਿੱਥੇ ਦੀਵਾਨ ਸਜਦਾ ਏ
ਉੱਥੇ ਰਬਾਬੀ ਆ ਕਰਕੇ ਅੰਮ੍ਰਿਤ ਵੇਲੇ ਗੁਰਬਾਣੀ ਦੇ ਸ਼ਬਦ ਗਾਉਣੇ ਆਰੰਭ ਕਰ ਦਿੰਦੇ ਨੇ। ਸਤਨਾਮ ਮਹਾਤਮ ਕੋ ਸੁਖਦਾਇ, ਸਤਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਨੇ ਜਿਹਦਾ ਬਹੁਤਾ ਹੀ ਮਹਾਤਮ ਜੋ ਸੁੱਖਾਂ ਦੇ ਦੇਣ ਵਾਲਾ ਹੈ। ਬਾਜਤ ਬਾਜਤ ਤਾਲ ਮਿਲਾਵਤ ਦੇ ਨਾਲ ਜਦੋਂ ਰਬਾਬ ਦੇ ਕੀਰਤਨ ਹੁੰਦਾ ਏ, ਫਿਰ ਕਈ ਤਰ੍ਹਾਂ ਦੇ ਜਿਹੜੇ ਬਾਜਤ ਬਾਜਤ ਵਾਜੇ ਵੱਜਦੇ ਆ ਤਾਲ ਮਿਲਾ ਕੇ ਤਾਲ ਦੇ ਨਾਲ। ਇਸ ਤਰ੍ਹਾਂ ਤਾਲ ਨਾਲ ਤਾਲ ਮਿਲਾ ਕੇ ਰਾਗਾਂ 'ਚ ਕੀਰਤਨ ਕਰਦੇ ਸ਼ਬਦ ਗਾਉਂਦੇ ਨੇ ਵੀ ਸੁਣਨ ਵਾਲੇ ਦੇ ਅੰਦਰ ਬਹੁਤੀ ਖਿੱਚ ਪੈਂਦੀ ਹੈ। ਸੁਣ ਕੇ ਗੁਰਬਾਣੀ ਗੁਰੂ ਦੇ ਸ਼ਬਦ ਅੰਦਰ ਪ੍ਰੇਮ ਵੱਧਦਾ ਹੈ। ਸੇਵਕ ਬੈਠ ਸੁਣੈ ਸਮੁਦਾਇ ਸੋ, ਤੇ ਸਮੂਹ ਸੇਵਕ ਜਿਹੜੇ ਆ ਕੇ ਦੀਵਾਨ ਦੇ ਵਿੱਚ ਗੁਰਬਾਣੀ ਸੁਣਦੇ ਸੁਣਾਉਂਦੇ ਹਨ। ਵਾਹਿਗੁਰੂ ਮੁਖ ਜਪ ਲਾਇ, ਇੱਦਾਂ ਕੋਈ ਗੁਰਸਿੱਖ ਆ ਰਿਹਾ ਹੈ ਮੁਖੋਂ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਸ੍ਰੀ ਕੀਰਤਪੁਰ। ਅੰਮ੍ਰਿਤ ਵੇਲ ਤੇ ਹੋਤ ਪ੍ਰਭਾਤ, ਜਦੋਂ ਅੰਮ੍ਰਿਤ ਵੇਲੇ ਤੋਂ ਵੱਡੇ ਤੜਕੇ ਤੋਂ ਫਿਰ ਪ੍ਰਭਾਤ ਦਾ ਸਮਾਂ ਪੋ ਪਟਾਲੇ ਦਾ ਸਮਾਂ ਜਦੋਂ ਆਕਾਸ਼ ਵਿੱਚ ਚਾਨਣ ਜਿਹਾ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਪ੍ਰਭਾਤ ਦਾ ਸਮਾਂ ਹੁੰਦਾ ਏ, ਉਦੋਂ ਮਹਾਰਾਜ ਦੀ ਸਮਾਧੀ ਛੁੱਟਦੀ ਹੈ ਸੰਗਤ ਨੂੰ ਦਰਸ਼ਨ ਕਰਨ ਵਾਸਤੇ, ਤੇ ਕਮਲ ਦੇ ਪੱਤਿਆਂ ਵਰਗੇ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਸਮਾਧੀ ਜੋ ਮਹਾਰਾਜ ਉੱਠਦੇ ਨੇ, ਤੇ ਕਮਲ ਦੇ ਪੱਤਿਆਂ ਵਾਂਗ ਚੌੜੇ ਨੇਤਰ ਮਹਾਰਾਜ ਦੇ ਖੁੱਲਦੇ ਹਨ। ਚੰਦਨ ਕੁੰਕਮ ਕੋ ਘਨਸਾਰ, ਤੇ ਜਿਹੜੇ ਸੇਵਕ ਨੇ ਉਹ ਕੀ ਕਰਦੇ ਵੀ ਚੰਦਨ ਘਸਾ ਕਰਕੇ ਫਿਰ ਕੁੰਕਮ ਤੇ ਕੰਸਾਰ ਕਪੂਰੇ ਆਦਿਕ ਲਿਆਉਂਦੇ ਨੇ, ਮਿਲਾਏ ਕਸਾਈ ਕੈ ਸੇਵਕ ਲਿਆਏ, ਇਹਨੂੰ ਕਸਾ ਕੇ ਰਗੜ ਕੇ ਤੇ ਸੇਵਕ ਲੈ ਕੇ ਆਉਂਦੇ ਸਤਿਗੁਰਾਂ ਪਾਸ। ਪਾਲਕੈ ਸੁੰਦਰ ਟੀਕੋ ਲਗਾਏ, ਮਹਾਰਾਜ ਗੁਰੂ ਹਰਿ ਸਾਹਿਬ ਜੀ ਦੇ ਮਸਤਕ ਦੇ ਉੱਤੇ ਵੀ ਚੰਦਨ ਕੇਸਰ ਦੇ ਨਾਲ ਰਗੜਿਆ ਹੋਇਆ ਤਿਲਕ ਲਾਉਂਦੇ ਹਨ। ਮਹਾਂਦੁੱਤ ਪਾਏ ਮਨੋਂ ਜਲ ਜਾਏ, ਜਦੋਂ ਮਹਾਰਾਜ ਦੇ ਮਸਤਕ ਤੇ ਚੰਦਨ ਦਾ ਕੇਸਰ ਕਪੂਰ ਆਦਿਕ ਦਾ ਟਿੱਕਾ ਲੱਗਦਾ ਏ, ਮਹਾਂ ਦੁੱਧ ਪਾਏ ਮਨੋ ਜਲ ਜਾਏ, ਮਾਨੋ ਵੀ ਜਲ ਜਾਏ, ਮਾਨੋ ਕਵਲ ਹੀ ਹੈ, ਜਿਵੇਂ ਜਲ ਜਾਏ ਜਲ ਦੇ ਵਿੱਚੋਂ ਜਾਏ ਪੈਦਾ ਹੋਣ ਵਾਲਾ ਕਮਲ, ਜਾਂ ਕਹਿੰਦੇ ਵੀ ਲਜਾਏ ਵੀ ਜਿਹੜਾ ਕਾਮਦੇਵ ਹੈ ਉਹ ਹੀ ਮਹਾਰਾਜ ਦੀ ਦੁੱਧ ਸੁੰਦਰਤਾ ਇੰਨੀ ਵਧੀ ਵੀ ਵੇਖ ਕਰਕੇ ਸ਼ਰਮਿੰਦਾ ਹੁੰਦਾ ਏ। ਸੁੰਦਰ ਸੋਖਮ ਚੇਰ ਸਰੀਰ, ਉਸ ਵੇਲੇ ਫਿਰ ਮਹਾਰਾਜ ਸਾਹਿਬ ਜੀ ਦੇ ਜਦੋਂ ਤਿਲਕ ਲੱਗਦਾ ਏ ਤੇ ਸਰੀਰ ਦੇ ਉੱਤੇ ਸੁੰਦਰ ਸੂਖਮ ਸੂਤ ਦੇ ਬਣੇ ਹੋਏ ਜਿਹੜੇ ਚੋਲੇ ਹਨ, ਤਪੈ ਪਹਿਰੈ ਗੋਰੇ ਅੰਗ ਸਜਾਏ, ਮਹਾਰਾਜ ਸਾਹਿਬ ਆਪਣੇ ਕੋਮਲ ਅੰਗਾਂ ਦੇ ਉੱਤੇ ਚੋਲਾ ਪਹਿਨਦੇ ਸਜਾਉਂਦੇ ਹਨ। ਕਪਿਤ ਏਕ ਸਤ ਏਕ ਪਾਠ, ਜਾਮੇ ਕੋ ਪਹਿਰੇ, ਏਕ ਸਤ ਏਕ ਪਾਠ ਜਾਮੇ ਕੋ ਬਣਾਏ ਠਾੜ, ਏਕ ਸੋ ਇੱਕ ਕਲੀਆਂ ਦੇ ਸਾਧ ਸੰਗਤ ਚੋਲੇ ਦਾ ਠਾੜ ਬਣਾ ਕੇ ਭਾਵੇ, ਇੱਕ ਸੋ ਇੱਕ ਕਲੀਆਂ ਨਾਲ ਬਣਿਆ ਹੋਇਆ ਜਿਹੜਾ ਚੋਲਾ ਹੈ। ਸੋਗਮ ਅਧਿਕ ਅੰਗ ਸੁੰਦਰ ਸਜਾਵੇ, ਮਹਾਰਾਜ ਸਾਹਿਬ ਜੀ ਬਹੁਤ ਸੂਖਮ ਇੱਕ ਸੋ ਇੱਕ ਕਲੀਆਂ ਵਾਲਾ ਬਣਿਆ ਹੋਇਆ ਚੋਲਾ ਆਪਣੇ ਕੋਮਲ ਅੰਗਾਂ ਤੇ ਸਜਾਉਂਦੇ ਹਨ। ਪਾਗ ਪਰ ਜਿਗਾ ਲੱਗੇ ਜਬਰ ਜਵਾਹਰ, ਤੇ ਦਸਤਾਰ ਸਜਾਉਂਦੇ ਨੇ ਫਿਰ ਉਹਦੇ ਉੱਤੇ ਮਹਾਰਾਜ ਸਾਹਿਬ ਜੀ, ਜਿਗਾ ਲੱਗਦੀ ਹੈ, ਜਿਗਾ ਦੇ ਉੱਤੇ ਚੰਗੇ ਸਾਧ ਸੰਗਤ ਜਬਰ ਪ੍ਰਗਟੀ ਜਵਾਹਰ ਆਦਿਕ ਲੱਗੇ ਹੁੰਦੇ ਹਨ। ਸੋਭੇ ਮੁਖ ਮੰਡਲ ਤੇ ਕੁੰਡਲ ਡੁਲਾਏ, ਮਹਾਰਾਜ ਦੇ ਸੀਸ਼ ਤੇ ਜਿਗਾ ਦੇ ਕਲਗੀ ਲਾ ਦਿੰਦੇ ਨੇ ਸੇਵਕ, ਫੇਰ ਮਹਾਰਾਜ ਦਾ ਜੋ ਮੁਖ ਮੰਡਲ ਗੋਲਕਾਰ ਮੁਖਾਰ ਬਿੰਦ ਹੈ ਬੜਾ ਸੋਹਣਾ ਫੱਬਦਾ ਸੁੰਦਰ ਲੱਗਦਾ ਸਿੱਖਾਂ ਨੂੰ। ਕੰਚਨ ਕੇ ਕੰਕਨ ਜਰਾਉ ਜੇਬ ਜਾਗ ਰਹੀ, ਦੇ ਸੋਹਣੇ ਦੇ ਬਣੇ ਹੋਏ ਕੜੇ ਜਿਨ੍ਹਾਂ ਦੇ ਵਿੱਚ ਹੋਰ ਬੜੀ ਜੇਬ ਜਾਹਰੀ, ਸੋਹਣੀ ਜਿਹੜੀ ਜੜਤ ਹੀਰੇ ਮੋਤੀਆਂ ਦੀ ਕੀਤੀ ਹੈ ਜੋ ਜਗਮਗ ਰਹੀ ਏ। ਫੁੱਲ ਮਾਲ ਕੰਠ ਮੈਂ ਵਿਸਾਲ ਸ਼ਬਦ, ਫਿਰ ਸੋਹਣੇ ਫੁੱਲਾਂ ਦੀਆਂ ਮਾਲਾਂ ਜੀ ਦੀ ਬੜੀ ਛਵੀ ਹੈ ਮਹਾਰਾਜ ਜੀ ਦੇ ਗਲੇ ਵਿੱਚ ਫੱਬਦੀ ਹੈ। ਅਤਰ ਸੁਗੰਧ ਲਏ ਦੀਨ ਕੋ ਬੰਧ ਪੋਨਾ, ਤੇ ਅਤਰ ਆਦਿਕ ਦੀਆਂ ਸੁਗੰਧੀਆਂ ਸੇਵਕ ਮਹਾਰਾਜ ਦੇ ਜਾਮੇ ਦੇ ਚੋਲੇ ਦੇ ਆ ਕਰਕੇ ਲਾਉਂਦੇ ਨੇ, ਦੀਨ ਕੋ ਬੰਧ ਪੁੰਨ, ਫਿਰ ਇਸ ਤਰ੍ਹਾਂ ਜਦੋਂ ਖੁਸ਼ਬੂ ਲਾਉਂਦੇ ਆ ਮਹਾਰਾਜ ਦੇ ਤੇ ਜੋ ਦੀਨਾ ਬੰਧੂ ਸਤਿਗੁਰੂ ਹਰਿ ਸਾਹਿਬ ਹਨ, ਚੋਆਰ ਚੰਦਨ ਤੇ ਅੰਗ ਮਹਿਕਾਵਈ, ਫਿਰ ਬੇਨਤੀ ਕਰਦੇ ਆ ਮਹਾਰਾਜ, ਆ ਚੋਆ ਜਿਹੜਾ ਚੁਆ ਕੇ ਰਸ ਜਿਹਾ ਕੱਢਿਆ ਹੋਵੇ ਨਾ ਖੁਸ਼ਬੂਦਾਰ ਵਸਤੂਆਂ ਚੋਂ,
ਉਹ ਮਹਾਰਾਜ ਸਾਹਿਬ ਜੀ ਦੇ ਚੰਦਨ ਆਦਿਕ ਦਾ ਜਾਂ ਹੋਰ ਖੁਸ਼ਬੂਆਂ ਦਾ ਫੁੱਲਾਂ ਦਾ ਅਰਕ ਜਿਹਾ ਲਾਉਂਦੇ ਨੇ, ਮਹਾਰਾਜ ਇੱਥੇ ਵੀ ਲਾ ਲੈਣ ਦਿਓ। ਇਹ ਸੇਵਕ ਅੰਗਾਂ ਦੇ ਲਾਉਂਦੇ ਆ, ਬੜੀ ਖੁਸ਼ਬੂ ਸੁੰਦਰ ਆਉਂਦੀ ਮਹਾਰਾਜ ਦੇ ਸਰੂਪ ਵਿੱਚੋਂ। ਜਦੋਂ ਮਹਾਰਾਜ ਐਵੇਂ ਤਿਆਰ ਪਰ ਤਿਆਰ ਹੋ ਕਰਕੇ ਤੇ ਚੱਲਦੇ ਹਨ, ਆਪਣੇ ਚੋਲੇ ਨੂੰ ਸਮੇਟ ਕੇ ਚੱਲਦੇ ਨੇ ਇੱਕ ਹੱਥ ਦੇ ਵਿੱਚ। ਬਾਤ ਜੋ ਪਿਤਾਮੇ ਕਹਿਓ ਫੁੱਲ ਟੁੱਟ ਜਾਣ, ਕਿਉਂਕਿ ਜਿਹੜਾ ਵਚਨ ਗੁਰੂ ਹਰਗੋਬਿੰਦ ਸਾਹਿਬ ਨੇ, ਜਦੋਂ ਫੁੱਲ ਟੁੱਟ ਗਿਆ ਸੀ ਨਾ, ਅਤੇ ਫੁੱਲ ਤੇ ਟੁੱਟਣ ਦਾ ਕੋਈ ਏਡੀ ਗੱਲ ਨਹੀਂ ਸੀ, ਪਰ ਮਹਾਰਾਜ ਨੇ ਸਿੱਖਿਆ ਵੱਡੀ ਦੇਣੀ ਸੀ ਵੀ ਜਦੋਂ ਏਡੇ ਏਡੇ ਚੋਲੇ ਪਾਉਣੇ ਆ, ਜ਼ਿੰਮੇਵਾਰੀਆਂ ਭਾਰੀ ਹੁੰਦੀਆਂ, ਸੰਭਾਲ ਕੇ ਚੱਲਣਾ ਪੈਂਦਾ, ਇਹਨੂੰ ਸੰਭਾਲ ਕੇ ਚੱਲਿਆ ਕਰੋ ਜੇ ਖੁੱਲ੍ਹਾ ਚੋਲਾ ਪਾਉਣ ਦਾ ਫੁਰਨਾ ਹੈ। ਅਤੇ ਉਸ ਦਿਨ ਤੋਂ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੱਕਾ ਵਜਨ ਹੀ ਪੱਲੇ ਬੰਨ੍ਹ ਲਿਆ ਸੀ ਵੀ ਜਦੋਂ ਵੀ ਜਾਂਦੇ ਨੇ ਚੋਲਾ ਜ਼ਰੂਰ 101 ਕਲੀਆਂ ਦਾ ਹੀ ਪਾਉਂਦੇ ਨੇ, ਉਹ ਨਹੀਂ ਨਿਕਾਹ ਕੀਤਾ। ਪਰ ਜਦੋਂ ਜਾਂਦੇ ਹਨ ਉਹ ਪੱਲੇ ਜੇ ਇਕੱਠੇ ਕਰਕੇ ਮਹਾਰਾਜ ਪਕੜ ਲੈਂਦੇ ਨੇ ਆਪਣੇ ਹੱਥ ਨਾਲ। ਅਮਰ ਪਰਯੰਤ ਸੋ ਨੇਬ ਕੋ ਨਿਭਾਇਓ ਆਪ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਮਰ ਪਰਯੰਤ ਜਿੰਨਾ ਚਿਰ ਸਰੀਰ ਮਹਾਰਾਜ ਦਾ ਰਿਹਾ ਸਤਵੇਂ ਪਾਤਸ਼ਾਹ ਦਾ, ਉਹਨਾਂ ਚਿਰ ਤੀਕਰੇ ਆਪਣੇ ਦਾਦੇ ਦਾ ਵਚਨ ਸਵਾਸਾਂ ਦੇ ਨਾਲ ਹੀ ਨਿਭਾਇਆ। ਇੱਕ ਵਾਰ ਕਹਿਦਾ ਵੀ ਚੋਲਾ ਇੱਦਾਂ ਖੁੱਲ੍ਹਾ ਨਹੀਂ ਛੱਡਣਾ, ਸਾਰੀ ਉਮਰ ਉਸੇ ਤਰ੍ਹਾਂ ਸੱਤ ਵਚਨ ਕਹਿ ਕੇ ਵਚਨ ਨੂੰ ਮੰਨਿਆ ਤੇ ਅਖੀਰ ਤੀਕਰੋ ਪ੍ਰਣ ਨਿਭਾਇਆ ਹੈ ਮਹਾਰਾਜ ਨੇ। ਸੋਰ ਕਰ ਚੀਰ ਨਹੀਂ ਕਬਹੂ ਪਿਆਨ, ਕਦੀ ਵੀ ਕਹਿੰਦੇ ਜਦੋਂ ਬਾਹਰ ਜਾਣਾ ਹੋਵੇ ਸਤਿਗੁਰਾਂ ਨੇ ਤਾਂ ਚੋਲੇ ਦੇ ਪੱਲੇ ਖੁੱਲੇ ਛੱਡ ਕੇ ਨਹੀਂ ਜਾਂਦੇ। ਬਹੁਤ ਹੀ ਪ੍ਰਭਾਤ ਆਏ ਬੈਠਤ ਦੀਵਾਨ ਵਿਖੇ, ਹਾਂ ਪ੍ਰਭਾਤ ਹੋ ਜਾਂਦੀ ਹੈ ਜਦੋਂ ਪੋਹ ਪਟਾਲੇ ਦਾ ਸਮਾਂ, ਸੂਰਜ ਦੀ ਲਾਲੀ ਜੀ ਬੱਦਲਾਂ ਦੇ ਵਿੱਚੋਂ ਜਦੋਂ ਦਿਖਣ ਲੱਗ ਪਏ, ਹਾਲਾਂ ਸੂਰਜ ਚੜਿਆ ਨਾ ਹੋਵੇ, ਉਹ ਪ੍ਰਭਾਤ ਜਿਹਾ ਵੇਲਾ ਹੁੰਦਾ ਹੈ, ਉਦੋਂ ਮਹਾਰਾਜ ਸਾਹਿਬ ਜੀ ਆ ਕੇ ਦੀਵਾਨ ਵਿੱਚ ਬਰਾਜ ਜਾਂਦੇ ਹਨ। ਬਾਜਤ ਰਬਾਬ ਸੋ ਮਿਰਦੰਗ ਧੁਨ ਠਾਨ ਤੇ, ਰਬਾਬ ਦੇ ਨਾਲ ਰਬਾਬੀ ਕੀਰਤਨ ਕਰ ਰਹੇ ਨੇ, ਮਿਰਦੰਗ ਨਾਲ ਵੱਜਦੀ ਹੈ ਜਿਹਦੀ ਬੜੀ ਸੋਹਣੀ ਧੁਨੀ ਉੱਠਦੀ ਹੈ ਸੰਗੀਤਕ ਸਾਜਾਂ ਦੀ। ਸੁਣੇ ਮੋਨ ਠਾਨ ਤੇ ਮਹਾਨ ਸੁਖ ਮਾਨ ਤੇ, ਮਹਾਰਾਜ ਜੀ ਗੁਪਤ ਹੀ ਹੋ ਜਾਂਦੇ ਜਦੋਂ ਸੁਣਦੇ ਆ, ਫਿਰ ਐਨ ਆਨੰਦ ਵਿੱਚ ਮਗਨ ਹੁੰਦੇ ਨੇ ਤੇ ਸੁਣ ਕੇ ਬੜਾ ਸੁਖ ਮੰਨਦੇ ਹਨ। ਕਸ਼ਟ ਗਨ ਹਾਨ ਤੇ ਜੋ ਉਧਰ ਜਹਾਨ ਤੇ, ਜੋ ਵੀ ਗੁਰਬਾਣੀ ਮਹਾਰਾਜ ਸਾਹਿਬ ਜੀ ਦੀ ਰਾਗਾਂ ਤਾਲਾਂ ਦੇ ਵਿੱਚ ਮਿਲੀ ਹੋਈ ਸੁਣਦਾ, ਮਹਾਨ ਤੋਂ ਮਹਾਨ ਕਸ਼ਟ ਉਹਦੇ ਨਾਸ ਹੋ ਜਾਂਦੇ ਨੇ ਤੇ ਜਗਤ ਸੰਸਾਰ ਵਿੱਚੋਂ ਉਧਰ ਜਾਂਦਾ ਬਾਣੀ ਸੁਣਨ ਨਾਲ। ਗੁਰੂ ਕੇ ਦਰਸ਼ ਹੇਤ ਆਏ ਤੇ ਹੇ ਸਮੈ ਸਿੱਖ, ਜਦੋਂ ਮਹਾਰਾਜ ਸਾਹਿਬ ਜੀ ਫਿਰ ਦੀਵਾਨ ਚ ਬਰਾਜਦੇ, ਗੁਰੂ ਕੇ ਸਿੱਖ ਦਰਸ਼ਨ ਦੀਦਾਰੇ ਕਰਨ ਵਾਸਤੇ ਦੀਵਾਨ ਵਿੱਚ ਪਹੁੰਚਦੇ ਨੇ। ਦੇਖਵੇ ਤੇ ਭਗਤ ਅੰਕੁਰ ਹੋਏ ਆਵਾਈ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਦਰਸ਼ਨ ਵੇਖਣ ਮਾਤਰ ਦੇ ਨਾਲ ਹੀ ਸਾਧ ਸੰਗਤ ਜੋ ਭਗਤੀ ਹੈ ਨਾ, ਉਹ ਭਗਤੀ ਦਾ ਜਿਹੜਾ ਅੰਕੁਰ ਹੈ, ਜੋ ਭਗਤੀ ਦਾ ਅੰਦਰ ਬੀਜ ਹੈ, ਉਹ ਫੁੱਟ ਪੈਂਦਾ ਹੈ ਸਿੱਖਾਂ ਦੇ ਭਾਵ ਕਿ ਭਗਤੀ ਦੀ ਲਗਨ ਲੱਗ ਜਾਂਦੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਕੇ। ਪ੍ਰਤੀਤ ਕਰ ਦਰਸ਼ੇ ਹਜ਼ੂਰ ਕੋ, ਇਸ ਤਰ੍ਹਾਂ ਮਹਾਰਾਜ ਹਜ਼ੂਰ ਸਤਿਗੁਰੂ ਦੇ ਨੇੜੇ ਆ ਕੇ ਪ੍ਰੇਮ ਭਾਵਨਾ ਨਾਲ ਗੁਰੂ ਹਰਗੋਬਿੰਦ ਸਾਹਿਬ ਸਤਵੇਂ ਪਾਤਸ਼ਾਹ ਦੇ ਸਿੱਖ ਦਰਸ਼ਨ ਕਰਦੇ ਨੇ। ਤਤਕਾਲ ਫਲ ਮਨ ਬਾਛਤ ਕੋ ਪਾਵਈ, ਤੇ ਕਹਿੰਦੇ ਜਿਹੜਾ ਵੀ ਕੋਈ ਜਿਹੋ ਜਿਹੀ ਭਾਵਨਾ ਲੈ ਕੇ ਸਤਿਗੁਰਾਂ ਦੇ ਹਜ਼ੂਰ ਆਉਂਦਾ ਏ, ਤਤਕਾਲ ਉਸੇ ਵੇਲੇ ਉਹਦੇ ਮਨ ਦੀਆਂ ਭਾਵਨਾ ਪੂਰੀਆਂ ਹੁੰਦੀਆਂ, ਮਨ ਇਸ਼ਦ ਫਲ ਗੁਰੂ ਹਰਗੋਬਿੰਦ ਸਾਹਿਬ ਕੋਲੋਂ ਪ੍ਰਾਪਤ ਕਰ ਲੈਂਦਾ ਏ। ਬੈਠੇ ਰਹੇ ਕੇਤੇ ਕਾਲ ਸ਼੍ਰੀ ਗੁਰ ਕਿਰਪਾਲ ਮਾਨ, ਇਸ ਤਰ੍ਹਾਂ ਕਵੀ ਜੀ ਇਹ ਪਹਿਲੀ ਸਾਖੀ ਚ ਮਹਾਰਾਜ ਦਾ ਨਿੱਤ ਦਾ ਜੋ ਕਰਮ ਹੈ ਉਹ ਦੱਸ ਰਹੇ ਵੀ ਏਦਾਂ ਮਹਾਰਾਜ ਨਿੱਤ ਕਰਦੇ ਰਹਿੰਦੇ ਕਰਦੇ ਸਨ, ਵੀ ਪਹਿਲਾਂ ਅੰਮ੍ਰਿਤ ਵੇਲੇ ਸਮਾਧੀ ਵਿੱਚ ਬਹਿ ਜਾਂਦੇ ਨੇ, ਫਿਰ ਥੋੜ੍ਹਾ ਜਿਹਾ ਪ੍ਰਭਾਵ ਜੀ ਹੋਏ ਤੋਂ ਦਿਨ ਚੜ੍ਹਦਾ ਵੇਖ ਕੇ ਦੀਵਾਨ ਵਿੱਚ ਬਰਾਜ ਜਾਂਦੇ ਨੇ, ਸੰਗਤ ਨੇ ਹਾਲ ਹੁੰਦੀ ਹੈ, ਫਿਰ ਕਿੰਨਾ ਚਿਰ ਮਹਾਰਾਜ ਪੈਰ ਸਵਾ ਪੈਰ ਦਿਨ ਚੜ੍ਹਦੇ ਤੀਕਰ ਸੂਰਜ ਆਕਾਸ਼ ਵਿੱਚ ਟਿੱਕੀ ਲੱਗਣ ਤੀਕਰ ਦੀਵਾਨ ਵਿੱਚ ਦਰਸ਼ਨ ਦਿੰਦੇ ਹਨ। ਸੰਗਤ ਨਿਹਾਲ ਕਰੇ ਦਰਸ਼ ਦਿਖਾਵਾਈ, ਆਪਣੇ ਪਵਿੱਤਰ ਦਰਸ਼ਨ ਦੇ ਕੇ ਸਿੱਖ ਸੰਗਤਾਂ ਨੂੰ ਨਿਹਾਲ ਕਰ ਦਿੰਦੇ ਨੇ। ਹਾਲ ਨਾਮ ਹੈ ਦੁੱਖਾਂ ਦਾ, ਨੇ ਨਾਮ ਹੈ ਰਹਿਤ ਦਾ, ਨਿਹਾਲ ਤੋਂ ਭਾਵ ਦੁੱਖਾਂ ਤੋਂ ਰਹਿਤ ਕਰ ਦਿੰਦੇ ਹਨ ਪਾਤਸ਼ਾਹ। ਦਾਸ ਔਰ ਭਾਵੀ ਆਨੰਦ ਉਪਜਾਵਈ, ਤੇ ਜਿਹੜੇ ਦਾਸ ਨੇ ਔਰ ਭਾਵੀ ਉਹਨਾਂ ਦੇ ਹਿਰਦੇ ਚ ਮਹਾਰਾਜ ਸਾਹਿਬ ਦੀ ਸੰਗਤ ਕਰਨੀ ਚੰਗੀ ਲੱਗਦੀ ਹੈ,
ਜਿਹੜਾ ਆ ਕੇ ਭਾਵਨਾ ਨਾਲ ਸੰਗਤ ਕਰਦਾ ਉਹਦੇ ਹਿਰਦੇ ਵਿੱਚ ਆਨੰਦ ਪੈਦਾ ਹੁੰਦਾ ਏ। ਬਦਨਿਕ ਸਾਵਈ ਸੁਸ਼ਬਤ ਸੁਹਾਵਾਈ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਦੋਂ ਆਪਣੇ ਮੁਖਾਰਬਿੰਦ ਤੋਂ ਮੁਸਕਰਾਉਂਦੇ ਨੇ, ਸੁਸ਼ਬਤ ਜਿਹੜੀ ਸ੍ਰੇਸ਼ਟ ਛਵੀ ਹੈ ਉਹਦੇ ਕਰਕੇ ਮਹਾਰਾਜ ਬਹੁਤੇ ਸੋਹਣੇ ਲੱਗਦੇ ਨੇ, ਤੇ ਸਿੱਖ ਵੇਖ ਕੇ ਉਹਨਾਂ ਦੇ ਜਿਹੜੇ ਹਿਰਦੇ ਹਨ ਉਹ ਖੇਡ ਆਉਂਦੇ ਨੇ ਆਨੰਦ ਵਿੱਚ। ਚਰਨ ਕਮਲ ਸੰਗ ਆਰਤੀ ਕੋ ਗਾਵੇ ਜਬ। ਚਰਨ ਕਮਲ ਸੰਗ ਆਰਤੀ ਕੋ ਗਾਵੇ ਜਬ, ਜਦੋਂ ਚਰਨ ਕਮਲ ਦੀ ਚੌਂਕੀ ਆਰਤੀ ਦਾ ਕੀਰਤਨ ਕਰ ਲੈਂਦੇ ਨੇ। ਕੀਰਤਨ ਭੋਗ ਤੇ ਕਰਤ ਅਰਦਾਸ ਕੋ। ਫਿਰ ਉਹ 8-9 ਵਜੇ ਦੇ ਸਮੇਂ ਦੇ ਬਾਅਦ ਕੀਰਤਨ ਦਾ ਭੋਗ ਪੈਂਦਾ ਏ। ਸਤਿਗੁਰਾਂ ਦੇ ਹਜ਼ੂਰ ਸਿੱਖ ਅਰਦਾਸ ਬੇਨਤੀ ਕਰਦੇ ਹਨ। ਇੰਨੇ ਚਿਰ ਨੂੰ ਫਿਰ ਕੀਰਤਪੁਰ ਸਾਹਿਬ ਜਿਹੜਾ ਲਾਂਗਰੀ ਸਿੱਖ ਹੈ, ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ ਤਾਂ ਮਹਾਰਾਜ ਦੇ ਕੋਲ ਦੀਵਾਨ ਵਿੱਚ ਆ ਕਰਕੇ ਲਾਂਗਰੀ ਭਾਈ ਤਿਆਰ ਕਰੇ ਬਾਕਨ ਪ੍ਰਕਾਸ਼। ਮਹਾਰਾਜ ਦੇ ਸਨਮੁਖ ਖੜ ਕੇ ਕਹਿੰਦਾ, ਹੇ ਸੱਚੇ ਪਾਤਸ਼ਾਹ, ਲੰਗਰ ਦੇਗ ਤਿਆਰ ਹੋਈ ਹੈ, ਕਰੇ ਬਾਕਨ ਪ੍ਰਕਾਸ਼ ਕੋ। ਤੇ ਇਸ ਤਰ੍ਹਾਂ ਸਿੱਖ ਆ ਕਰਕੇ ਜਦੋਂ ਮਹਾਰਾਜ ਸਾਹਿਬ ਜੀ ਨੂੰ ਦੱਸਦੇ ਨੇ, ਆਇਸਲੇ ਗੁਰੂ ਹਰ ਰਾਏ ਕੀ ਸਿਧਾਵੇ ਫੇਰ। ਫਿਰ ਮਹਾਰਾਜ ਸਾਹਿਬ ਜੀ ਜਦੋਂ ਆਗਿਆ ਹੁੰਦੀ ਵੀ ਜਾਓ ਕਰੋ ਤਿਆਰੀ, ਅਸੀਂ ਆਉਂਦੇ ਹਾਂ, ਤੇ ਸੇਵਕ ਆ ਕੇ ਦੱਸ ਦਿੰਦਾ ਹੈ ਲੰਗਰ 'ਚ, ਮਹਾਰਾਜ ਲੰਗਰ ਤਿਆਰ ਹੈ। ਫਿਰ ਗੁਰੂ ਹਰ ਰਾਏ ਸਾਹਿਬ ਜੀ ਦਾ ਵਚਨ ਮੰਨ ਕੇ ਉਹ ਲੰਗਰ ਵੱਲ ਚਲਿਆ ਜਾਂਦਾ ਹੈ। ਤੇ ਧੰਨ ਗੁਰੂ ਹਰ ਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਆਇਸ ਕੋ ਲੇ ਗੁਰੂ ਹਰ ਰਾਏ ਕੀ ਸੁਧਾਵੇ ਫਿਰ, ਆਨੰਤ ਹਕਾਰ ਸਿੱਖ ਸੰਗਤ ਕੇ ਸੇ ਦਾਸ ਕੋ। ਤੇ ਫਿਰ ਮਹਾਰਾਜ ਦੇ ਹੁਕਮ ਦੇ ਨਾਲ ਉਹ ਸੇਵਕ ਜਾਂਦੇ ਆ ਵੀ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਡੇਰਿਆਂ 'ਚ ਹੋਣ ਜਾਂ ਜਿਹੜੇ ਘੋੜ ਸਵਾਰ ਤੰਬੂ ਲਾ ਕੇ ਬਾਹਰ ਨੇ, ਉਹਨਾਂ ਸਾਰਿਆਂ ਨੂੰ ਆਵਾਜ਼ ਮਾਰ ਕੇ ਲੈ ਕੇ ਆਓ ਵੀ ਭੋਜਨ ਤਿਆਰ ਹੋਇਆ, ਛਕੋ ਆ ਕੇ। ਲੰਗਰ ਮੈਂ ਜਾਏ ਸਮੁਦਾਇ ਕੋ ਮਿਲਾਏ ਕਰ। ਇਵੇਂ ਗੁਰੂ ਮਹਾਰਾਜ, ਗੁਰੂ ਹਰ ਰਾਏ ਸਾਹਿਬ, ਸਿੱਖ ਸੇਵਕ, ਉਹਨਾਂ ਸਾਰਿਆਂ ਨੂੰ ਮਿਲਾ ਕੇ ਸਤਿਗੁਰੂ ਜੀ ਲੰਗਰ ਵਿੱਚ ਚਲੇ ਜਾਂਦੇ ਹਨ। ਭੋਜਨ ਕੋ ਖਾਏ ਤ੍ਰਿਪਤ ਆਏ ਸਾਧ ਰਾਸ ਕੋ। ਜਿਹੜਾ ਬੜੇ ਹੀ ਸਵਾਦਾਂ ਵਾਲਾ ਬਹੁਤ ਹੀ ਸ੍ਰੇਸ਼ਟ ਚੰਗਾ ਭੋਜਨ ਸੇਵਕਾਂ ਨੇ ਤਿਆਰ ਕੀਤਾ ਹੈ, ਜਿੰਨੀ ਰੁਚੀ ਹੁੰਦੀ ਉਹਨਾਂ ਮਹਾਰਾਜ ਤੇ ਸਾਰੀ ਸਿੱਖ ਸੰਗਤ ਗੁਰੂ ਕੇ ਸੂਰਮੇ ਭੋਜਨ ਰੱਜ ਕੇ ਛਕਦੇ ਹਨ। ਜੈਸੇ ਉੱਡ ਮੰਡਲ ਮੈਂ ਚੰਦਰਮਾ ਬਿਰਾਜੇ ਬਹੋ। ਮਹਾਰਾਜ ਸਾਹਿਬ ਇਸ ਤਰ੍ਹਾਂ ਸੋਹਣੇ ਲੱਗਦੇ ਨੇ ਵੀ ਜੈਸੇ ਉੱਡ ਉੱਡਣਾ ਮੈਂ ਤਾਰਿਆਂ ਦਾ, ਵੀ ਤਾਰਕਾ ਮੰਡਲ ਵਿੱਚ ਪੂਰਨਮਾਸ਼ੀ ਦਾ ਚੰਦਰਮਾ ਵਿਚਕਾਰ ਪ੍ਰਕਾਸ਼ ਦਾ ਏ। ਤੈਸੇ ਦੁੱਤ ਹੋਣ ਗਨ ਸੰਗਤਾਂ ਪਰਿਵਾਰ ਤੇ। ਉਸੇ ਤਰ੍ਹਾਂ ਮਹਾਰਾਜ ਵਿਚਾਲੇ ਬੈਠਦੇ ਆ, ਚਾਰ ਸਵੇਰੇ ਸੰਗਤਾਂ ਦੇ ਵਿੱਚ ਸ਼ੋਭਾ ਪਾਉਂਦੇ ਨੇ ਚੰਦਰਮਾ ਵਾ, ਤੇ ਸੰਗਤ ਤਾਰਿਆਂ ਦੀ ਨੇ ਆਈ ਹੈ। ਚੌਂਕੇ ਕੀ ਮਰਿਆਦ ਸੰਗ ਅਸਨ ਪੁਨੀਤ ਬਣੇ। ਫਿਰ ਗੁਰੂ ਸਾਹਿਬ ਦੇ ਹੁਕਮ ਦੇ ਨਾਲ ਚੌਂਕੇ ਦੀ ਪੂਰੀ ਮਰਿਆਦਾ ਹੁੰਦੀ ਹੈ। ਇਹ ਨਹੀਂ ਵੀ ਸੋਧੇ ਅਣਸੋਧੇ ਵਸਤਰ ਭਾਂਡੇ ਬਰਤਨ ਭਾਂਡੇ ਕਦੇ ਉੱਥੇ ਹੀ ਜਾਂ ਇੱਕੇ ਚੰਗੇਰ 'ਚ ਕੋਈ ਹੱਥ ਮਾਰੀ ਜਾਵੇ, ਜਿਵੇਂ ਅੱਜ ਕੱਲ੍ਹ ਜੁੱਤੀਆਂ ਪਾ ਕੇ ਵੀ ਗੁਰੂ ਘਰਾਂ 'ਚ ਲੰਗਰ ਬਣਾਈ ਜਾਂਦੇ ਆ ਕਈ ਥਾਵਾਂ 'ਤੇ, ਅਤੇ ਕਈ ਥਾਵਾਂ 'ਤੇ ਤਾਂ ਲੰਗਰ ਹੀ ਐਸਾ ਹੋ ਗਿਆ ਵੀ ਸ਼ਹਿਰਾਂ ਥਾਵਾਂ ਦੇ ਵਿੱਚ ਵੇਖਿਆ ਵੀ ਸਮਾਗਮ ਸੰਗਤ ਬਹੁਤ ਵੱਡੇ ਕਰਦੀ ਹੈ ਪਰ ਲੰਗਰ ਬਈਏ ਤਿਆਰ ਕਰਦੇ, ਉਹਨੂੰ ਹੀ ਭੋਗ ਲਵਾਈ ਜਾਂਦੇ ਆ। ਪਰ ਗੁਰੂ ਹਰ ਰਾਏ ਸਾਹਿਬ ਮਹਾਰਾਜ ਦੇ ਸਮੇਂ ਨਹੀਂ ਸੀ ਐਸਾ, ਮਹਾਰਾਜ ਲੰਗਰ ਦੀ ਮਰਿਆਦਾ ਪੂਰੀ ਰੱਖਦੇ ਵੀ ਸਿੱਖ ਐਨ ਤਿਆਰ ਪੁਰ ਤਿਆਰ, ਮੂੰਹ ਬੰਨ ਕੇ ਹੱਥ ਧੋ ਕੇ ਇਸ਼ਨਾਨ ਕਰਕੇ ਚੰਗੀ ਤਰ੍ਹਾਂ ਤਿਆਰ ਪੁਰ ਤਿਆਰ ਹੋ ਕੇ ਮਰਿਆਦਾ ਦੇ ਨਾਲ ਲੰਗਰ ਸਾਫ਼ ਕਰਕੇ ਝਾੜੂ ਦੇ ਕੇ ਨੇਤੀ ਸਫਾਈ ਕਰਕੇ ਤੇ ਫਿਰ ਲੰਗਰ ਤਿਆਰ ਕਰਦੇ ਹਨ। ਸਵਾਦਲ ਵਿਸਾਲ ਹੋਏ ਅਸਲ ਪੁਨੀਤ ਬਣੇ। ਤੇ ਕਹਿੰਦੇ ਇਸ ਤਰ੍ਹਾਂ ਭੋਜਨ ਮਰਿਆਦਾ ਨਾ ਬੜਾ ਪਵਿੱਤਰ ਬਣਦਾ, ਸਾਫ਼ ਸੁਥਰਾ ਭੋਜਨ ਗੁਰੂ ਘਰ 'ਚ ਤਿਆਰ ਹੁੰਦਾ ਏ। ਸਵਾਦਲ ਵਿਸਾਲ ਹੋਏ ਅਨੇਕ ਪ੍ਰਕਾਰ ਤੇ ਫਿਰ ਅਨੇਕਾਂ ਪ੍ਰਕਾਰ ਦੇ ਨਾਲ ਬਣੇ ਹੋਏ ਭੋਜਨ ਸਵਾਦ ਵੀ ਬਹੁਤ ਲੱਗਦਾ ਏ। ਇੱਕ ਤਾਂ ਮਰਿਆਦਾ ਨਾ ਬਾਣੀ ਪੜ੍ਹਦਿਆਂ ਤਿਆਰ ਹੁੰਦਾ, ਜਿਵੇਂ ਆਪਾਂ ਪਹਿਲਾਂ ਵੀ ਕਈ ਵਾਰਾਂ ਸਾਖੀ ਸੁਣੀ ਨਾ ਵੀ ਜਦੋਂ ਅਕਬਰ ਆਇਆ ਸੀ ਮਹਾਰਾਜ ਤੀਸਰੇ ਪਾਤਸ਼ਾਹ ਕੋਲ, ਕਹਿੰਦਾ ਸਤਿਗੁਰੂ ਬੜੇ ਤਰ੍ਹਾਂ ਦੇ ਭੋਜਨ ਮੇਰੇ ਬਣਦੇ ਨੇ, 36 ਤਰ੍ਹਾਂ ਦੇ ਨਿੱਤ ਮੈਂ ਭੋਜਨ ਖਾਣਾ ਪਰ ਰਸ ਨਹੀਂ ਇੰਨਾ ਕਦੀ ਆਇਆ, ਆ ਦਾਲ ਫੁਲਕਾ ਛੱਕ ਕੇ ਹੀ ਰਸ ਆ ਗਿਆ। ਗੁਰੂ ਹਰ ਵਾਹਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਤੀਸਰੇ ਪਾਤਸ਼ਾਹ ਕਹਿਣ ਲੱਗੇ ਵੀ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੀ ਸ਼ਕਤੀ ਵਰਤਦੀ ਹੈ, ਬਾਣੀ ਪੜ੍ਹਨ ਦੇ ਨਾਲ ਇਹ 'ਚ ਅੰਮ੍ਰਿਤ ਪੈ ਜਾਂਦਾ, ਇਸ ਕਰਕੇ ਇਹਦਾ ਰਸ ਹੀ ਵੱਖਰਾ ਹੁੰਦਾ, ਅਤੇ ਫਿਰ ਇੱਕ ਪਵਿੱਤਰਤਾ ਨਾਲ ਤਿਆਰ ਹੁੰਦਾ ਇਹ ਭੋਜਨ।
ਆ ਹੁਣ ਤਾਂ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਸਿਹਤ ਦੀ ਜਾਣਕਾਰੀ ਦੇਣ ਵਾਲੀ ਸੰਸਥਾ ਹੈ, ਉਹਨਾਂ ਵੀ ਕਹਿ ਦਿੱਤਾ ਸਭ ਲੋਕਾਂ ਨੂੰ ਵੀ ਘਰੇ ਕੇ ਚੰਗੇਰ 'ਚ ਨਾ ਸਾਰੇ ਹੱਥ ਮਾਰਿਆ ਕਰੋ, ਆਪੋ ਆਪਣਾ ਭੋਜਨ ਵੱਖਰਾ ਵੱਖਰਾ ਪਾ ਕੇ ਛਕੋ, ਜੂਠ ਮੀਠ ਨਾ ਵਰਤਾਓ ਰਸੋਈ ਦੇ ਵਿੱਚ, ਕਿਉਂਕਿ ਜੂਠ ਸਭ ਤੋਂ ਮਾੜੀ ਹੈ। ਜੂਠ ਅਤੇ ਝੂਠ ਕਦੀ ਵੀ ਗੁਰੂ ਦੀ ਖੁਸ਼ੀ ਨਹੀਂ ਲੈਣ ਦਿੰਦਾ। ਜੂਠ ਝੂਠ ਵਾਲਾ ਬੇਮੁੱਖ ਹੋ ਕੇ ਹੀ ਮਰਦਾ ਮਹਾਰਾਜ ਸਾਹਿਬ ਤੋਂ। ਨਾ ਕਦੀ ਝੂਠ ਬੋਲੇ ਸਿੱਖ ਬਹੁਤਾ, ਨਾ ਕਦੀ ਝੂਠ ਬੋਲੇ ਝੂਠ ਵਰਤਾਵੇ ਪਾਵੇ। ਹੈ ਵੀ ਝੂਠ ਨੂੰ ਤਾਂ ਮਹਾਰਾਜ ਨੇ ਤੰਬਾਕੂ ਦੇ ਨਾਲ ਵੀ ਦਿੱਤੀ ਹੈ ਮਾਨਤਾ, ਵੀ ਜਗਤ ਝੂਠ ਹੈ ਤੰਬਾਕੂ, ਭਾਵ ਉਹ ਤੰਬਾਕੂ ਵੀ ਮਾੜਾ ਹੈ ਅਤੇ ਝੂਠ ਵੀ ਮਾੜੀ ਹੈ। ਸੋ ਗੁਰੂ ਹਰਿ ਸਾਹਿਬ ਦੇ ਹਜ਼ੂਰ ਲੰਗਰ ਰੋਜ਼ ਹੀ ਪੱਕਦਾ ਹੈ, ਚੰਗੀ ਤਰ੍ਹਾਂ ਬਰਤਨ ਸੋਧ ਕੇ ਤਿਆਰੀ ਕਰਦੇ ਨੇ ਲਾਂਗਰੀ, ਫਿਰ ਪਵਿੱਤਰ ਭੋਜਨ ਤਿਆਰ ਹੁੰਦਾ ਹੈ, ਬਾਣੀ ਪੜ੍ਹਦੇ ਹਾਂ ਸਵਾਦ ਵੀ ਬਹੁਤ ਹੁੰਦਾ ਹੈ। ਫਿਰ ਆਮਿਖ ਨਾ ਪਰੇ ਦੇਗ ਸਗਰ ਬਰਜਦੀ, ਹਾਂ ਤੇ ਫਿਰ ਆਮਿਖ ਮਾਸ ਆਦਿਕ ਨਹੀਂ ਲੰਗਰ 'ਚ ਬਣਦਾ, ਕਿਉਂਕਿ ਸ਼ਿਕਾਰ ਖੇਡਣਾ ਹੀ ਬੰਦ ਕਰ ਦਿੱਤਾ, ਵਰਜ ਦਿੱਤਾ ਹੈ ਵੀ ਹੁਣ ਲੰਗਰ ਦੇ ਵਿੱਚ ਭਾਈ ਜੋ ਇਹ ਜਿਹੜਾ ਇਹ ਮਹਾਂਪ੍ਰਸ਼ਾਦ ਦਾ ਭੋਜਨ ਇਹ ਨਾ ਬਣਾਇਆ ਜਾਵੇ। ਮਹਾਰਾਜ ਦੀ ਆਗਿਆ ਨਾਲ ਕੋਈ ਸ਼ਕਦਾ ਵੀ ਨਹੀਂ ਹੈ, ਜਿਵੇਂ ਉਹ ਬਾਬਾ ਗੁਰਦਿੱਤਾ ਜੀ ਦੇ ਕੋਲੋਂ ਜਦੋਂ ਦੀ ਉਹ ਬਾਬੇ ਗੁਰਦਿੱਤੇ ਤਨ ਤਿਆਗ ਕੀਨ ਜਬੀ ਹੀ ਤੇ, ਜਦੋਂ ਬਾਬਾ ਗੁਰਦਿੱਤਾ ਜੀ ਨੇ ਉਹ ਗਊ ਜੀ ਮਰਨ ਕਰਕੇ ਸਰੀਰ ਛੱਡ ਦਿੱਤਾ ਨਾ, ਉਦੋਂ ਦਾ ਸ਼ਿਕਾਰ ਜਿਹਾ ਖੇਡਣਾ ਬੰਦ ਕਰਤਾ ਸੀ, ਅਤੇ ਮਹਾਰਾਜ ਸਾਹਿਬ ਤਾਂ ਜੀਂਦੇ ਹੀ ਜਾਨਵਰ ਫੜ ਕੇ ਲਿਆਉਂਦੇ ਰਹੇ ਸਦਵੇਂ ਪਾਤਸ਼ਾਹ। ਤਾਂ ਕਰਕੇ ਸਤਿਗੁਰਾਂ ਨੇ ਲੰਗਰ ਦੇ ਵਿੱਚ ਇਹ ਜੋ ਮਹਾਂਪ੍ਰਸ਼ਾਦ ਦਾ ਭੋਜਨ ਤਿਆਰ ਜਿਹੜਾ ਕਰਦੇ ਸਨ ਵਰਜ ਦਿੱਤਾ, ਵੀ ਇਹ ਵੱਖਰਾ ਜਿਹਾ ਹੀ ਬਣਾਇਆ ਕਰੋ, ਲੰਗਰ 'ਚ ਨਹੀਂ ਬਣਾਉਣਾ। ਇਹ ਮਰਿਆਦਾ ਉਸ ਦਿਨ ਤੋਂ ਮਹਾਰਾਜ ਨੇ ਸ੍ਰੀ ਕੀਰਤਪੁਰ ਸਾਹਿਬ ਕਾਇਮ ਕੀਤੀ ਏਸੀ ਢਾਰ ਤੇ। ਹਾਂ, ਇਸ ਤਰ੍ਹਾਂ ਨੇਮ ਰੱਖਿਆ ਮਹਾਰਾਜ ਸਾਹਿਬ ਨੇ ਜਦੋਂ ਤੋਂ, ਉਸੇ ਮਰਿਆਦਾ ਵਿੱਚ ਹੀ ਸਿੱਖ ਸਤਵੇਂ ਪਾਤਸ਼ਾਹ ਦੇ ਹਜ਼ੂਰ ਰਹੇ। ਫਿਰ ਬ੍ਰਹਮਚਰਜ ਕੀ ਜੁਗਤਮ ਹੈ, ਗੁਰੂ ਹਰਿ ਸਾਹਿਬ ਮਹਾਰਾਜ ਬ੍ਰਹਮਚਰਜ ਦੀ ਮਰਿਆਦਾ 'ਚ ਰਹਿੰਦੇ ਹਨ। ਵਿਸ਼ਾਲ ਕਿਰਪਾ, ਬਹੁਤ ਹੀ ਕਿਰਪਾਲੂ ਸਤਵੇਂ ਪਾਤਸ਼ਾਹ ਬ੍ਰਹਮਚਰਜ ਰੱਖਦੇ ਹਨ, ਐਸੀ ਮਹਾਰਾਜ ਦੀ ਕਿਰਪਾ ਹੈ ਸਿੱਖਾਂ ਤੇ। ਆਹਾਰ ਕਰ ਦੇ, ਫਿਰ ਇਸ ਤਰ੍ਹਾਂ ਲੰਗਰ ਦੇ ਵਿੱਚ ਆ ਕੇ ਭੋਜਨ ਛਕਣ ਤੋਂ ਬਾਅਦ ਥੋੜ੍ਹਾ ਕੁ ਸਮਾਂ ਮਹਾਰਾਜ ਵੱਖਰੇ ਇਕਾਂਤ ਵਿੱਚ ਚਲੇ ਜਾਂਦੇ ਆਪਣੇ ਆਸਣ ਉੱਪਰ, ਆਪਣੇ ਸੁੰਦਰ ਸੇਜਾ ਦੇ ਆ ਕੇ ਸਤਵੇਂ ਪਾਤਸ਼ਾਹ ਬਿਰਾਜਮਾਨ ਹੋ ਜਾਂਦੇ ਨੇ। ਫਿਰ ਕਰੇ ਸੁਖ ਸੈਨ, ਅਤੇ ਕੁਝ ਸਮਾਂ ਮਹਾਰਾਜ ਵਿਸ਼ਰਾਮ ਕਰਦੇ ਸੁਖਾਂ ਦੇ ਨਾਲ। ਫਿਰ ਟਰੇ ਦਿਨ ਉਠਤ ਹੈ, ਜਦੋਂ ਦਿਨ ਢਲਦਾ ਹੈ ਦੁਪਹਿਰ ਜੀ ਲੰਘ ਜਾਂਦੀ, ਫਿਰ ਮਹਾਰਾਜ ਸੁਚੇਤ ਹੋ ਜਾਂਦੇ ਨੇ। ਆਜੋ ਤਲੇਪ ਸਮੀਪ ਮੰਗਾਏ, ਤੇ ਸ਼ਸਤਰ ਸਜਾਉਣ ਵਾਸਤੇ ਆਪਣੇ ਤਨ ਤੇ ਮਹਾਰਾਜ ਸਾਹਿਬ ਤਿਆਰ ਤਿਆਰ ਹੁੰਦੇ, ਸਿੱਖਾਂ ਕੋਲ ਸ਼ਸਤਰ ਮੰਗਾ ਲੈਂਦੇ ਨੇ। ਕੰਚਨ ਮੂਠ ਦੀਪੈ ਸ਼ਮਸ਼ੀਰ, ਮਹਾਰਾਜ ਸਾਹਿਬ ਜੀ ਦੀ ਜੋ ਸ਼ਮਸ਼ੀਰ ਗਾਤਰੇ ਪਹਿਨਦੇ ਸਨ, ਸੋਨੇ ਦਾ ਮੁੱਠਾ ਹੁੰਦਾ ਸੀ ਸਤਵੇਂ ਪਾਤਸ਼ਾਹ ਦੀ ਸ਼ਮਸ਼ੀਰ ਦਾ। ਗਰੇ ਪਹਿਰੇ ਸ਼ਮਸ਼ੀਰ ਸੁਹਾਰ, ਆਪਣੇ ਗਾਤਰੇ ਮਹਾਰਾਜ ਗੁਰੂ ਹਰਿ ਸਾਹਿਬ ਪਹਿਨਦੇ, ਤੇ ਜਿਵੇਂ ਬੱਬਰ ਸ਼ੇਰ ਹੁੰਦਾ ਇਸ ਤਰ੍ਹਾਂ ਮਹਾਰਾਜ ਸੋਹਣੇ ਫੱਬ ਦੇ ਸ਼ਸਤਰ ਧਾਰੀ ਹੋ ਕੇ। ਹੀਰੇ ਸਮੂਹ ਜਰੇ ਮੁਕਤਾ, ਹੀਰੇ ਸਮੂਹ ਜਰੇ ਮੁਕਤਾ, ਸਮੂਹ ਹੀਰੇ ਜੜੇ ਹੋਏ ਤੇ ਮੋਤੀ ਜੜੇ ਹੋਏ। ਪਰਨੀਰਨ ਸੰਗ ਨਿਖੰਗ ਲਗਾਏ, ਇਸ ਤਰ੍ਹਾਂ ਮੋਤੀਆਂ ਹੀਰਿਆਂ ਨਾਲ ਜੜਿਆ ਹੋਇਆ ਜਿਹੜਾ ਪੱਥਾ ਹੈ ਉਹਨੂੰ ਤੀਰਾਂ ਦੇ ਨਾਲ ਸਤਵੇਂ ਪਾਤਸ਼ਾਹ ਭਰ ਲੈਂਦੇ ਹਨ। ਸਰਾਸਨ ਧਾਰ ਕਠੋਰ, ਤੇ ਮਹਾਰਾਜ ਤੀਰ ਹੀਰੇ ਮੋਤੀਆਂ ਨਾਲ ਜੜਿਆ ਹੋਇਆ ਪੱਥਾ ਤੀਰਾਂ ਦਾ ਭਰ ਕੇ ਆਪਣੇ ਮੋਢੇ ਦੇ ਪਹਿਨਦੇ ਨੇ, ਤੇ ਹੱਥ ਵਿੱਚ ਬੜਾ ਕਠੋਰ ਬਹੁਤ ਹੀ ਸਖਤ ਧਨਖ ਪਕੜਦੇ ਹਨ। ਤੇ ਕਮਰ ਕਸਾ ਲੱਕ ਦੇ ਨਾਲ ਮਹਾਰਾਜ ਜੀ ਕੱਸ ਲੈਂਦੇ ਨੇ, ਖਿੱਚ ਕੇ ਗੁਰੂ ਹਰਿ ਸਾਹਿਬ ਜੀ ਕਮਰ ਕਸਾ ਕਰਦੇ ਨੇ, ਧਨੁਖ ਬਾਣ ਧਾਰਨ ਕਰਕੇ ਕਿਰਪਾਨ ਵੱਡੀ ਗਾਤਰੇ ਪਾ ਕਰਕੇ, ਕਸੇ ਕੱਟ ਕੋ ਘਰ ਪੌਰ ਮੈਂ ਆਵੈ, ਅਤੇ ਕਮਰ ਕਸਾ ਕੱਸ ਕੇ ਫਿਰ ਆਪਣੇ ਮਹਿਲਾਂ ਤੋਂ ਬਾਹਰ ਦਰਵਾਜ਼ੇ 'ਤੇ ਆਣ ਖੜਦੇ ਹਨ।
चंचल अंग तुरंग रूडत ते बड़ा ही चंचल बली अंगा वाला घोड़ा लिया के सेवादार हाजर कर दे सदवें पातशाह फिर घोड़े ते विराजमान हो जांदे शिकार विशाल खुदावें ते पातशाह जी फिर शिकार खेडण वास्ते जांदे जंगल विच घोड़े नूं नचाउंदियां जांदे हन कानन के पास ब्रिंद बिहंगम जंगल दे बहुत ही पशु जेड़े ने बहुत ही पंछी आदक सिखा नूं सतवें पातशाह आग्या दित्ती भी इन्हां नूं मारना नहीं है इन्हां नूं जिउंदे ही फड़ के शिकार खेडना इह तां उत्तों भी मुश्किल सी जिहड़ा किसे जानवर नूं भज के जिउंदियां फड़ लैणा है इस तरह शिकार खेलना सतवें पातशाह ने हुक्म लाया इस तरह घेर घेर के जिउंदे ही जानवर जंगल दे विच शिकार खेडदे हन सतगुरु सतगुरु दे सूरमे पकड़दे हन ल्यावत पालन को कर लावे ते फिर महाराज ने चिड़िया घर जिहनूं कह दिंदे आ बहुत वड्डा बनाया सी कीरतपुर सतवें पातशाह ने घेर घेर के जंगलां चों जानवर लियांदे आ ते भी शरीर की कसरत होवे इहदे वास्ते शिकार भी खेडण जरूर जांदे आ पर मारदे नहीं है जिउंदियां फड़ के लै आउंदे ते फिर उहनां दी प्रतपालना रख के अपने कोल करदे हन संग चटे पड़ अजुट को तर ते बहुत सूरमे शस्त्रधारी गुरु हराय साहिब जी दे नाल जांदे ने शिकार खेडण परिंद जमू महरजत है इस तरह बहुत ही जदों शस्त्रधारी फौज जांदी आ उहनां दे विच गुरु हराय साहिब विराज दे शोभदे हन बोलत अगर नकीब चलै नकीब जिहड़ा हुंदा है अगे अगे बोलता जाता है भी गुरु हराय साहिब महाराज आ रहे ने सावधान हो जाओ इस तरह जो नकीब है महाराज की वड़ियाई करद अगे अगे जाता है ते बड़ धुमकत धुंदब बाजत है अगे अगे फिर होर कई तरह के वाजे साजे जे छोटे वे नगारे वजते जाते हैं जीवन को इस तरह जिउंदे ही जंगल दे विचों फड़ करके जीवां दे ताई सुख साजत है ते महाराज गुरु हराय साहिब जी अपने घर जिथे जानवरां दे ठहरन लई कोई थां जिहा बनाया बाग बगीचियां उत्थे लियांदे ने चंगी तरह सेवा करदे ने ते सुख दिंदे हन बाग बिलाऊ ससे मृग रोज बाग लै आउंदे ने फड़ के फिर बिलाऊ बागड़ बिले जे हुंदे जिहड़े ऐ ससे सहे मृग हिरने आदक ते रोज सारे जानवर ते फिर ब्रिंद बहुत जिहड़े बारह सिंगे भज के अग्गों दी लंघदे आ वी सूरमे छाल मार के जिउंदे फड़ लैंदे ने सूर तुरंग भजावत है सूरमे महाराज दी आग्या नाल घोड़े भजा भजा के पिछे जांदे हन ब्रिंद हरावत ताए गहें अदे ब्रिंद हरावत हरा के भाव जिहड़ा जानवर अगे जांदा है उहनूं हंभा के जदों हार मान लैंदा है फिर उन्हूं जिउंदियां नूं फड़ के लै आउंदे हन आनत है ग्रह मैं प्रतपालत ते महाराज दी आग्या नाल जिउंदे शिकार फड़ फड़ के लियांदे कीरतपुर साहिब ते रख रख के बागां बगीचियां 'च उहनां दी प्रतपालना करदे ने खान को देत जितो जे चहै जिहड़ा जानवर जिहो जी खुराक खांदा है ना जिन्ना चाहुंदा है सतगुरू दे हुक्म नाल सिख उन्नी खुराक दिंदे सब पंछियां नूं सब जानवरां नूं हजारन लख इस तरह रोज ही शिकार खेडदे आ हजारां लखां दी गिणती च छोटे वड्डे जीव जिहड़े महाराज साहिब दे कोल इकट्ठे हो गए क्योंकि इतिहास च इदां वी आउंदा वी 52 बाग महाराज ने लवाए सन ਉਹ ਸਾਰੇ ਹੀ ਬਾਗ ਮੇ ਪੰਛੀ ਜਾਨਵਰਾਂ ਨੇ ਭਰ ਗਏ ਫਿਰ ਮਹਾ ਜਿਸ ਥਾਨ ਰਹੇ ਤੇ ਜਿੱਥੇ ਮਹਾਰਾਜ ਸਾਹਿਬ ਸੱਜੇ ਪਾਤਸ਼ਾਹ ਜੀ ਦੇ ਕੋਲੇ ਆਉਂਦੇ ਨੇ ਭੀੜ ਮਹਾ ਜਿਸ ਥਾਨ ਰਹੇ ਜਿਸ ਥਾਂ ਤੇ ਹਜ਼ਾਰਾਂ ਦੀ ਗਿਣਤੀ ਜਾਨਵਰਾਂ ਦੀ ਭੀੜ ਰਹਿੰਦੀ ਹੈ ਆਪ ਗਹਿ ਕਿਤਨੇਕ ਤਹਾਂ ਆਪ ਮਹਾਰਾਜ ਸਾਹਿਬ ਜੀ ਕਿੰਨੇ ਜਾ ਕੇ ਪਕੜਦੇ ਹਨ ਬਲਵਾਨ ਕਿਲਾ ਟਿਕਾਨ ਪਲਾਏ ਲਹਿ ਤੇ ਬਲਵਾਨ ਘੋੜੇ ਨੂੰ ਭਜਾ ਕਰਕੇ ਤੇ ਗੁਰੂ ਸਾਹਿਬ ਆਪ ਵੀ ਕਈਆਂ ਨੂੰ ਫੜਦੇ ਨੇ ਬਹੁਤੇ ਜਾਨਵਰਾਂ ਨੂੰ ਸੂਰਮੇ ਪਕੜਦੇ ਹਨ ਕਾਨਨ ਤੇ ਪੁਨਾਏ ਬਿਰਾਜ ਫਿਰ ਇਸ ਤਰ੍ਹਾਂ ਨਿੱਤ ਦਾ ਕਰਮ ਦੱਸ ਰਹੇ ਆ ਵੀ ਸ਼ਾਮ ਜੇ ਨੂੰ ਸ਼ਿਕਾਰ ਖੇਡ ਕੇ ਵਾਪਸ ਫਿਰ ਮਹਾਰਾਜ ਆ ਜਾਂਦੇ ਜਦੋਂ ਫਿਰ ਦੀਵਾਨ ਵਿੱਚ ਬਿਰਾਜਮਾਨ ਹੁੰਦੇ ਨੇ ਕੇਤਕ ਕਾਲ ਕਥਾ ਕਰਵਾ ਫਿਰ ਕਿੰਨਾ ਸਮਾਂ ਸਿੱਖ ਨੂੰ ਕਹਿੰਦੇ ਵੀ ਹੁਣ ਕਥਾ ਸੁਣਾ ਪਹਿਲੇ ਸਤਿਗੁਰਾਂ ਦਾ ਜੀਵਨ ਸੁਣਾ ਬਾਣੀ ਸੁਣਾ
ਤੇ ਕਥਾ ਮਹਾਰਾਜ ਸਾਹਿਬ ਕਰਵਾਉਂਦੇ ਹਨ। ਸੰਗਤ ਸੰਗਮ ਮੈਂ ਬਹੁ ਸ਼ੋਭਤ, ਜਿੱਥੇ ਸੰਗਤ ਦਾ ਸੰਗਮ ਹੈ ਮਹਾਰਾਜ ਸਾਹਿਬ ਦੇ ਹਜ਼ੂਰ ਸਭਾ ਲੱਗਦੀ, ਉਹਦੇ ਵਿੱਚ ਗੁਰੂ ਸਾਹਿਬ ਬੜੇ ਸੋਹਣੇ ਫੱਬਦੇ ਨੇ। ਆਏ ਰਬਾਬੀ ਸੋ ਰਾਗਨ ਗਾਵੇ, ਫਿਰ ਕੀ ਕਥਾ ਤੋਂ ਬਾਅਦ ਸੰਧਿਆ ਦੇ ਸਮੇਂ ਰਬਾਬੀ ਆ ਕੇ ਕੀਰਤਨ ਕਰਨ ਲੱਗ ਪੈਂਦੇ ਹਨ। ਚੋਰ ਟੁਰੇ ਜਗ ਹੋਰ ਤੇ ਉੱਪਰ, ਮਹਾਰਾਜ ਸਾਹਿਬ ਗੁਰੂ ਹਰਿ ਸਾਹਿਬ ਦੇ ਸੀਸ ਤੇ ਚੌਰ ਝੁਲਦਾ ਏ। ਸਾਧੂ ਮਹਾਤਮਾ ਅਨੇਕ ਹੀ ਕਰਾਮਾਤਾਂ ਸ਼ਕਤੀਆਂ ਦੀ ਪੂਰਨ ਸਿੱਧ ਲੋਕ ਗੁਰੂ ਦੀ ਸੰਗਤ ਚ ਆਉਂਦੇ ਹਨ। ਮਾਨੋ ਅੰਮ੍ਰਿਤ ਕੋ ਬਰਖੈ, ਮਾਨੋ ਵੀ ਮਹਾਰਾਜ ਸਾਹਿਬ ਦੀ ਸੰਗਤ ਵਿੱਚ ਕੀਰਤਨ ਕਥਾ ਕਰ ਤੋਂ ਹੁੰਦਾ ਹੈ ਵੀ ਅੰਮ੍ਰਿਤ ਦੀ ਹੀ ਵਰਖਾ ਹੋ ਰਹੀ ਹੈ। ਗੁਰਵਾਕ ਸੁਣੇ ਮਨ ਭਾਵੈ, ਤੇ ਜਿਹੜਾ ਵੀ ਗੁਰੂ ਸਾਹਿਬ ਜੀ ਦੇ ਬਚਨ ਬਾਣੀ ਕਥਾ ਕੀਰਤਨ ਰੂਪ ਵਿੱਚ ਸੁਣਦਾ ਜਾਂ ਗੁਰੂ ਹਰਿ ਸਾਹਿਬ ਦੇ ਮੁਖੋਂ ਕੋਈ ਬਾਣੀ ਬਚਨ ਸੁਣਦਾ ਬੜਾ ਖੁਸ਼ ਹੁੰਦਾ ਹੈ ਸਿੱਖ। ਦੇਸ਼ ਵਿਦੇਸ਼ਨ ਤੇ ਮਿਲ ਸੰਗਤ, ਇਵੇਂ ਫਿਰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਮਿਲ ਮਿਲ ਕੇ ਜਥੇ ਜੇ ਬਣਾ ਕਰਕੇ, ਬ੍ਰਿੰਦੋ ਪਾਇਨ ਲਿਆਵਤ ਹੈ, ਬਹੁਤੀਆਂ ਪਟਾਵਾਂ ਵੀ ਸਦਵੇਂ ਪਾਤਸ਼ਾਹ ਵਾਸਤੇ ਲੈ ਕੇ ਆਉਂਦੇ ਨੇ। ਆਨ ਪਿਖੈ ਸੁਖ ਪਾਨ ਮਹਾਨ ਕੋ, ਤੇ ਜਿਹੜਾ ਵੀ ਗੁਰੂ ਦੇ ਦਰਸ਼ਨ ਕਰਦਾ ਉਹਨੂੰ ਮਹਾਨ ਸੁਖ ਮਿਲਦਾ ਏ। ਪ੍ਰੇਮ ਕਰੇ ਅਰ ਪਾਵਤ ਹੈ, ਬਹੁਤਾ ਪ੍ਰੇਮ ਕਰਕੇ ਮਹਾਰਾਜ ਨਾਲ ਭੇਡਾ ਚਰਨਾਂ ਦੇ ਭੇਡਾ ਕਰਕੇ ਅਰਪਣ ਕਰਕੇ ਅਰਦਾਸ ਕਰਦੇ ਨੇ। ਜਿਹੜਾ ਅਰਦਾਸੀ ਅੱਗੇ ਖਲੋਤਾ ਹੋਇਆ ਉਹ ਇਸ ਤਰ੍ਹਾਂ ਕਰਦਾ ਏ, ਅਰਦਾਸ ਸੁਣਾਵਤ ਹੈ, ਕਹਿੰਦਾ ਮਹਾਰਾਜਾ ਸੰਗਤ ਫਲਾਨੇ ਦੇਸ਼ ਨਗਰ ਤੋਂ ਆਈ ਹੈ, ਫਲਾਨੀ ਵਸਤੂ ਤੁਹਾਡੇ ਚਰਨਾਂ 'ਚ ਹਾਜ਼ਰ ਕਰਦੇ, ਪ੍ਰਵਾਨ ਕਰਿਓ। ਲੋਚਨ ਜੋ ਦਲ ਪੰਕਜ ਕੇ, ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੇ ਨੇਤਰ ਐਵੇਂ ਮੋਟੇ ਨੇ ਜਿਵੇਂ ਕਮਲ ਦੇ ਫੁੱਲਾਂ ਦੇ ਚੌੜੇ ਪੱਤੇ ਹੋਣ। ਸਭ ਹੂੰ ਪਰ ਦ੍ਰਿਸ਼ਟ ਚਲਾਵਤ ਹੈ, ਮਹਾਰਾਜ ਚੌੜੇ ਨੇਤਰਾਂ ਦੇ ਨਾਲ ਸਾਰਿਆਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਦੇ ਨਾਲ ਵੇਖਦੇ ਹਨ, ਸਭ ਨੂੰ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਦੇ ਨਾਲ ਨਿਹਾਲ ਕਰਦੇ ਨੇ। ਗੁਰੂ ਹਰਿ ਸਾਹਿਬ ਮਹਾਰਾਜ ਐਵੇਂ ਸੱਤਵੇਂ ਪਾਤਸ਼ਾਹ ਦੇ ਜੀਵਨ ਦੀ ਕਥਾ ਨਵੀਂ ਰਾਸ ਦੀ ਆਰੰਭਤਾ ਕਰਦੇ ਹਾਂ। ਜਿਹੜਾ ਮਹਾਰਾਜ ਦੇ ਨਿੱਤ ਦੇ ਕਰਮ ਹੁੰਦੇ ਸਨ ਆਮ ਹੀ, ਉਹ ਪਹਿਲੇ ਪ੍ਰਸੰਗ 'ਚ ਕਵੀ ਜੀ ਨੇ ਬਹੁਤੇ ਵਰਣਨ ਕਰ ਦਿੱਤੇ ਹੈ ਵੀ ਇਸ ਤਰ੍ਹਾਂ ਮਹਾਰਾਜ ਅੰਮ੍ਰਿਤ ਵੇਲੇ ਤੋਂ ਲੈ ਕੇ ਅਤੇ ਸਮਾਪਤੀ ਤੀਕਰ, ਸੋਹਲੇ ਸਾਹਿਬ ਦੇ ਜਾਪ ਤੀਕਰ ਇਸ ਤਰ੍ਹਾਂ ਸੰਗਤਾਂ 'ਚ ਵਿਚਰਦੇ ਨੇ ਵੀ ਸੰਧਿਆ ਦੇ ਸਮੇਂ ਤੀਕਰ ਦੀ ਕਥਾ ਆ ਗਈ ਹੈ ਵੀ ਜਿਵੇਂ ਕਥਾ ਕਰਦੇ ਫਿਰ ਕੀਰਤਨ ਹੁੰਦਾ, ਸੰਗਤਾਂ ਆਉਂਦੀਆਂ ਨੇ ਅਤੇ ਜਿਵੇਂ ਮਹਾਰਾਜ ਫਿਰ ਨਿੱਤ ਐਵੇਂ ਨਿਹਾਲ ਕਰਦੇ ਨੇ। ਅਨੇਕਾਂ ਹੀ ਜੀਵਾਂ ਦੀ ਕਲਿਆਣ ਸਤਿਗੁਰੂ ਸਾਹਿਬ ਨੇ ਕੀਤੀ ਹੈ। ਇਹ ਗੁਰੂ ਹਰਿ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਥਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸੰਗ ਰੂਪ ਵਿੱਚ ਨੇਤੀ ਸਰਵਣ ਕਰਕੇ ਲਾਹੇ ਪ੍ਰਾਪਤ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਮਹਾਰਾਜ ਸਾਹਿਬ ਆਪ ਹੀ ਆਪਣਾ ਇੱਕ ਪਵਿੱਤਰ ਇਤਿਹਾਸ ਕਹਿ ਕਹਾ ਲੈਣ। ਮਹਾਰਾਜ ਦੇ ਇਤਿਹਾਸ ਦੀ ਕਥਾ ਦੀ ਵਿਚਾਰ ਕਰਦੇ ਹਾਂ, ਅਨੇਕਾਂ ਹੀ ਭੁੱਲਾਂ ਗਲਤੀਆਂ ਹੋਈਆਂ ਨੇ। ਗੁਰੂ ਸਾਹਿਬ ਵੀ ਅਤੇ ਗੁਰੂ ਕੀ ਸੰਗਤ ਵੀ ਬਹੁਤ ਹੀ ਦਿਆਲੂ, ਬਖਸ਼ਣਹਾਰ ਹੈ, ਬਖਸ਼ ਲੈਣਾ। ਮੇਵਰੋ ਹੋਏ ਖਰੋ ਤਬ ਅਗਰ ਕਰੈ ਅਰਦਾਸ ਸੁਣਾਵਤ ਹੈ, ਲੋਚਨ ਜਿਉ ਦਲ ਪੰਕਜ ਕੇ ਸਭ ਹੂੰ ਪਰ ਦ੍ਰਿਸ਼ਟ ਚਲਾਵਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ, ਪ੍ਰਾਣਨਾਥ ਅਨਾਥ ਸਖੇ, ਦੀਨ ਦਰਦ ਨਿਵਾਰ, ਹੇ ਸਮਰਥ ਅਗਮ ਪੂਰਨ, ਮੋਹੇ ਮਾਇਆ ਧਾਰ, ਅੰਧ ਕੋਬ ਮਹਾ ਭਿਆਨ, ਨਾਨਕ ਪਾਰ ਉਤਾਰ, ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਇਆਲ, ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ, ਪ੍ਰਸਾਨਿਤਾ ਪ੍ਰਤ ਹੋਤ ਹੈ, ਸੁਣੈ ਸਿੰਘ ਸੁਜਾਨ, ਨਾਨਕ ਗੁਰੂ ਗੋਬਿੰਦ ਸਿੰਘ ਜੀ, ਸਦਾ ਕਰੇ ਕਲਿਆਣ, ਵਾਹਿਗੁਰੂ ਨਾਮ ਜਹਾਰ ਹੈ, ਚੜੇ ਸੋਤਰੇ ਪਾਰ, ਗੁਰੂ ਸ਼ਰਧਾ ਕਰ ਸੇਵ ਦੇ, ਵਾਹਿਗੁਰੂ ਪਾਰੇ ਉਤਾਰੇ, ਸ਼ਰਧਾ ਕਰ ਸੇਵ ਦੇ, ਵਾਹਿਗੁਰੂ ਪਾਰੇ ਉਤਾਰੇ।
ਸਤ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।